कहो कबीर पंचों का झगड़ा, जगरत जन्म गवाया। सच्चे पातशाह जी कृपा कर दे, समझाउंदे कहिंदे इन्हां पंजां दे झगड़े दे विच, इन्हां दी दुविधा दे विच जेकर कोई आ गया ਉਹ ਇਹ ਸੰਸਾਰ ਭਵਜਨ ਤੋਂ ਮੁਕਤ ਨਹੀਂ ਹੁੰਦਾ। ਇਹ ਪੰਜੇ ਦੂਤ ਆਪਸ ਦੇ ਵਿੱਚ ਝਗੜਾ ਕਰਦੇ ਆ, ਇੱਕ ਦੂਜੇ ਦੇ ਨਾਲ ਲੜਦੇ ਆ। ਪੰਜੇ ਸੂਖਮ ਆਕਾਰ ਕਾਮ ਕ੍ਰੋਧ ਮੋਹ ਅਹੰਕਾਰ ਇਹ ਇੱਕ ਦੂਜੇ ਦੇ ਨਾਲ ਲੜਦੇ। ਜੋ ਕਾਮ ਵਚਨ ਕਰਦਾ ਉਹ ਕ੍ਰੋਧ ਨੂੰ ਨਹੀਂ ਸੁਹਾਉਂਦਾ, ਜੋ ਕ੍ਰੋਧ ਕਰਦਾ ਉਹ ਲੋਭ ਨੂੰ ਨਹੀਂ ਸੁਹਾਉਂਦਾ। जिस तरह साडा मन जोत स्वरूप है, उस तरह ये पंजां दा आकार भी अगन तत्व तो प्रगट किया होया जोत स्वरूप है। इन्होंने एक दूजे दे नाल लड़ना, जेकर सामने वाले जीव ने कोई ना कोई वचन कर दिता, इधरों साडे मुख दे विचों इन्होंने कोई ऐसा वचन करवा देना कि साडा झगड़ा हो जाना, साडे मना दे विच आपसी फुट पाउणी आ, उस फुट दे इन्ना वधाई जाना इन्ना वधाई जाना कि साडा ध्यान एक दूजे वल खिंचिया रवे। मन की जिहड़ी भगती है, जो मन इत्थे लाहा लैण आया है, उस दे पासों साडा ध्यान हट जावे। निज पद ते साडे ध्यान नूं जान नहीं देना, दसवें घर दा जो अनहद शब्द है उधर साडे ध्यान नूं जान नहीं देना, सारा दिन विचारां दे विच उलझा के रखना आपां नूं। इन्हां ने आपो आप दे वक्रे वक्रे धड़े, ਧੜਿਆਂ ਦੇ ਰੂਪ ਵਿੱਚ ਸੰਸਥਾਵਾਂ ਗੁਰਦੁਆਰੇ ਮੰਦਰ ਮਸਜਿਦਾਂ ਵੰਡੀਆਂ ਹੋਈਆਂ ਨੇ। ਜੇਕਰ ਕੋਈ ਲਾਹ ਲੈਣ ਦੇ ਲਈ ਖੋਜ ਕਰਨ ਦੇ ਲਈ ਸੰਸਾਰ ਦੇ ਵਿੱਚ ਨਿਕਲਦਾ ਹੈ ਕਿ ਮੈਂ ਲਾਹ ਲਵਾਂ, ਮੈਂ ਆਪਦੇ ਘਰ ਜਾਵਾਂ, ਇਹਨਾਂ ਦੀਆਂ ਇੰਨੀਆਂ ਧੜੇ ਅਤੇ ਸੰਸਥਾਵਾਂ ਇੰਨੇ, ਇਹਨਾਂ ਨੇ ਆਪੋ ਆਪ ਦੇ ਕਬੀਲੇ ਬਣਾ ਕੇ ਅਨਾੜੀ ਅਸੰਤ ਪੈਦਾ ਕੀਤੇ ਹੋਏ ਨੇ, ਭਰਮ ਦੇ ਵਿੱਚ ਇਹਨਾਂ ਨੇ ਅਗਿਆਨੀ ਪੁਰਸ਼ ਪੈਦਾ ਕੀਤੇ ਨੇ कि तुहानू समझ नहीं आएगा भी किस दा वचन मनीए किस दा वचन ना मनीए, ते मन इन्नी दुबधा दे विच पै जाएगा। महाराज कहिंदे दुबधा बौरी मन बौराया, झूठे लालच जन्म गवाया, लपट रही हुन बंध ना पाया। दुबधा बौरी है, उहदे विच मन बौरा होके फस जाएगा, खोजी बन के नहीं निकल सकेगा। इस करके सच्चे पातशाह ने साडे लई धन धन साहिब श्री गुरु ग्रंथ साहिब महाराज जी की बाणी नूं प्रगट किया कि जदों अग्ञानता बस एक दूजे दे नाल ये पंजे दूत च लड़ाई झगड़े दे विच पवा देंदे आ, दुबधा विच पा देंदे आ, ते ये खुद आप गुरमुख जड़े है गुरबाणी के बचना खोज के सच की प्राप्ति कर लेंगे। हुण गुरबाणी गुरु आपां नूं कहिंदे पए ने इस मन को कोई खोजो भाई, तन छूटे मन कहां समाई। गुरबाणी कहिंदे मन की खोज करो, जे मन की तुसीं खोज कर ली भी तन नूं छड्ड के कित्थे जाके समाउंदा है, मन कौन है, मन का आकार की है, मन केड़े देश दे विच्चों आया है, तो कहिंदे तुसी सफल हो जाओगे। ते जे मन मन दे दो रूप दसे है, जे तो मन माया दे विच रहे तो यह मायाधारी बन के चलता है, आप तो वद सियाणा किसी नूं नहीं मनता। ज्यों मन देखै पर मन तैसा, जैसी मनसा तैसी दसा। जे तो माया दे विच एक चित होके छूगा तो दूसरी किसी आप तो वध सियाणा नहीं समझेगा,
ਤੇ ਜੇ ਬ੍ਰਹਮ ਦੇ ਵਿੱਚ ਹੋ ਕੇ ਚੱਲੇਗਾ ਤੇ ਆਪਦੇ ਆਪ ਨੂੰ ਇੰਨਾ ਨਿਮਾਣਾ ਤੇ ਨਮਰਤਾ ਦੇ ਵਿੱਚ ਲੈ ਜਾਏਗਾ ਕਿ ਇਸ ਨੂੰ ਹਰ ਇੱਕ ਦੇ ਵਿੱਚ ਭਗਵਾਨ ਪਾਰ ਬ੍ਰਹਮ ਪਰਮੇਸ਼ਰ ਦਿਖਣਾ ਸ਼ੁਰੂ ਹੋ ਜਾਏਗਾ। ਮਨ ਦੀ ਦਸ਼ਾ ਬਦਲਣੀ ਹੈ, ਜੈਸੀ ਮਨਸਾ ਤੈਸੀ ਦਸ਼ਾ। ਚੌਥੇ ਪਦ ਦੇ ਵਿੱਚ ਆਪਾਂ ਮਨ ਨੂੰ ਜਦੋਂ ਲੈ ਕੇ ਜਾਂਦੇ ਹਾਂ ਉੱਥੇ ਮਨ ਦਾ ਆਪਾ ਖਤਮ ਹੁੰਦਾ ਹੈ। ਆਪਾ ਖਤਮ ਕਰਕੇ ਮਨ ਆਤਮਕ ਆਧਾਰ ਦੇ ਉੱਪਰ ਆਤਮਕ ਲੈਵਲ ਤੇ ਚੱਲ ਕੇ ਆਤਮਾ ਦੀ ਗਿਆਨ ਦੇ ਰਾਹੀਂ ਸਾਰਿਆਂ ਨੂੰ ਦੇਖਦਾ ਹੈ, ਜਿੱਥੇ ਜਾ ਕੇ ਪਿਆਰ ਦੀ ਅਵਸਥਾ ਸ਼ੁਰੂ ਹੁੰਦੀ ਹੈ। ਤੇ ਜੇ ਆਪਾਂ ਚੌਥੇ ਪਦ ਦਾ ਭੇਤ ਨਹੀਂ, ਆਪਾਂ ਨੂੰ ਨਿੱਜ ਪਦ ਦਾ ਭੇਤ ਨਹੀਂ ਵੀ ਨਿੱਜ ਪਦ ਕਿੱਥੇ ਹੈ, ਚੌਥਾ ਪਦ ਕਿੱਥੇ ਹੈ, ਕਿੱਥੇ ਮਨ ਨੇ ਧਿਆਨ ਕਰਕੇ ਚੱਲਣਾ ਹੈ, ਫਿਰ ਮਨ ਸਿੱਧਾ ਹੀ ਚੱਲਦਾ ਹੈ ਆਪ ਦੁਆਰਾ, ਗਿਆਨ ਦੁਆਰਾ। ਹੁਣ ਨਿੱਜ ਪਦ ਦਾ ਭੇਤ ਦਿੱਤਾ ਹੈ ਮਹਾਰਾਜ, ਕਹਿੰਦੇ ਨਿੱਜ ਪਦ ਤੁਹਾਡੇ ਸਾਹਮਣੇ, ਨਿੱਜ ਪਦ ਉੱਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਨਿੱਜ ਪਦ ਸਾਡੇ ਸਾਹਮਣੇ ਹੈ, ਚਾਹੇ ਅਸੀਂ ਅੱਖਾਂ ਬੰਦ ਕਰੀਏ ਚਾਹੇ ਅੱਖਾਂ ਖੋਲੀਏ, ਉਹ ਜੋਤ ਦਾ ਪ੍ਰਕਾਸ਼ ਸਾਰਿਆਂ ਦੇ ਸਾਹਮਣੇ ਮਾਲਕ ਨੇ ਪ੍ਰਗਟ ਕੀਤਾ ਹੋਇਆ। ਤੇ ਜੇ ਅਸੀਂ ਆਪਦੇ ਧਿਆਨ ਨੂੰ ਇੱਕ ਕਰ ਲਵਾਂਗੇ, ਜਿਹੜਾ ਸਾਡਾ ਧਿਆਨ ਖੱਬੇ ਸੱਜੇ ਪਾਸੇ ਬਿਖਰਿਆ ਹੋਇਆ ਹੈ, ਪੌਣ ਦੇ ਬਹਾਅ ਦੇ ਵਿੱਚ ਬਿਖਰਿਆ ਹੋਇਆ ਹੈ, ਤਾਂ ਸਾਨੂੰ ਨਿੱਜ ਪਦ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਹੈ। ਮਹਾਰਾਜ ਕਹਿੰਦੇ ਸਾਹਿਬ ਮੇਰਾ ਸਦਾ ਹੈ ਦੀਸੈ ਸ਼ਬਦ ਕਮਾਏ। ਹੁਣ ਧਿਆਨ ਇੱਕ ਓਨੀ ਦੇਰ ਤੱਕ ਨਹੀਂ ਹੁੰਦਾ ਜਿੰਨੀ ਦੇਰ ਤੱਕ ਅਸੀਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਨਹੀਂ ਕਰਦੇ। ਗੁਰਮੰਤਰ ਦੁਆਰਾ ਅਸੀਂ ਆਪਦੀ ਧਿਆਨ ਨੂੰ ਇਕਾਗਰਤਾ ਦੇ ਵਿੱਚ ਲੈ ਕੇ ਆਉਣਾ। ਆਵਾਜ਼ ਦੇ ਵਿੱਚ ਅਸੀਂ ਜਦੋਂ ਧਿਆਨ ਦਿੰਦੇ ਹਾਂ ਤਾਂ ਸਾਡਾ ਧਿਆਨ ਸਾਹਮਣੇ ਨਿੱਜ ਪਦ ਤੇ ਲੱਗ ਜਾਂਦਾ, ਸਾਹਮਣੇ ਸੱਚ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਆ। ਪਰ ਜਿਹੜੇ ਪੰਜੇ ਦੂਤ ਆ ਇਹ ਇਸ ਅਵਸਥਾ ਵਿੱਚ ਸਾਨੂੰ ਜਾਣ ਨਹੀਂ ਦੇਣਾ ਚਾਹੁੰਦੇ, ਕਿਉਂਕਿ ਜੇ ਸਾਡਾ ਮਨ ਥਿਰ ਕਰ ਦੇ ਵਿੱਚ ਨਿੱਜ ਪਦ ਦੇ ਉੱਪਰ ਆਸਣ ਲਾ ਕੇ ਬੈਠ ਗਿਆ, ਇਹ ਪੰਜਾਂ ਦੂਤਾਂ ਦੀ ਇੱਕ ਨਹੀਂ ਚੱਲਣੀ ਹੈ, ਖੜੇ ਹੀ ਹਾਰ ਜਾਣਗੇ, ਕਿਉਂਕਿ ਇਹਨਾਂ ਸਾਨੂੰ ਵਿਚਾਰ ਦੇ ਕੇ ਭਰਮ ਦੇ ਵਿੱਚ ਪਾਉਣਾ। ਜਦੋਂ ਅਸੀਂ ਸੱਚ ਦੇ ਸਨਮੁੱਖ ਹੋ ਗਏ, ਨਾਦ ਦੇ ਸਨਮੁੱਖ ਹੋ ਗਏ, ਅਸੀਂ ਭਰਮ ਦੇ ਵਿੱਚ ਜਾਵਾਂਗੇ ਨਹੀਂ ਤੇ ਪੰਜਾਂ ਦੀ ਇੱਕ ਵੀ ਨਹੀਂ ਚੱਲੇਗੀ। ਇਹਨਾਂ ਸਾਡੇ ਧੜੇ ਬਣਾਉਣੇ ਆ। ਜਦੋਂ ਅਸੀਂ ਗੁਰਮੰਤਰ ਦਾ ਅਭਿਆਸ ਸ਼ੁਰੂ ਕਰ ਦਿੱਤਾ, ਸਾਰਾ ਪਰਿਵਾਰ ਬੈਠ ਕੇ ਸ਼ਬਦ ਦੀ ਸੇਵਾ ਕਰਨ ਲੱਗ ਗਿਆ, ਗੁਰਬਾਣੀ ਗੁਰੂ ਦੇ ਮੁਤਾਬਕ ਚੱਲਣ ਲੱਗ ਗਿਆ, ਤੇ ਫੁੱਟ ਨਹੀਂ ਪੈ ਗਈ ਸਾਡੇ ਵਿੱਚ। ਕਾਲ ਦਾ ਜਿਹੜਾ ਖੇਲ ਹੈ, ਕਾਲ ਦਾ ਜਿਹੜਾ ਜਾਲ ਹੈ, ਉਹ ਸਾਡੇ ਤੇ ਅਸਰ ਕਰਨਾ ਬੰਦ ਕਰ ਦਊਗਾ, ਕਾਲ ਖਲੋਤਾ ਹੀ ਹਾਰ ਜਾਏਗਾ। ਕਾਲ ਨੇ ਇੰਨੀ ਮਿਹਨਤ ਕਰਕੇ ਫੁਰਨਿਆਂ ਦੇ ਵਿੱਚ ਪਾ ਕੇ, ਕਿਉਂਕਿ ਕਾਲ ਵੀ ਮਾਲਕ ਦਾ ਨੌਕਰ ਹੈ, ਇਹਨੇ ਪਤਾ ਨਹੀਂ ਕਿੰਨੇ ਕੁ ਨਰਕ ਭਰੇ ਨੇ, ਕਿੰਨਿਆਂ ਕੁ ਨੂੰ ਸਜਾਵਾਂ ਦੇ ਰਿਹਾ, ਕਿੰਨੇ ਕੁ ਮਨਮੁੱਖਾਂ ਨੂੰ ਜ਼ਹਿਰ ਦੇ ਵਿੱਚ ਪਾ ਰਿਹਾ, ਤੇ ਖੁਸ਼ ਹੁੰਦਾ ਕਿਉਂਕਿ ਇਹ ਹਉਮੈ ਵਾਸਤੇ ਵੀ ਮੇਰੀ ਤਾਕਤ ਬਹੁਤ ਹੈ, ਮੇਰੀ ਤਾਕਤ ਤੋਂ ਕੋਈ ਵੀ ਨਹੀਂ ਬਚ ਸਕਦਾ। ਤੇ ਇਹ ਜ਼ਹਿਰ ਦੇ ਵਿੱਚ ਪਾ ਕੇ, ਗਿਆਨਤਾ ਵਿੱਚ ਪਾ ਕੇ ਜੀਵਾਂ ਨੂੰ ਨਰਕ ਦੇ ਵਿੱਚ ਸਿੱਟਦਾ। ਤੇ ਆਪਾਂ ਜਦੋਂ ਸ਼ਬਦ ਦੁਆਰਾ ਆਪਦੇ ਅੰਦਰ ਦੀ ਖੋਜ ਕਰ ਲਈਏ ਤੇ ਇਸ ਨੂੰ ਇਹ ਗੱਲਾਂ ਪਾਉਂਦੀਆਂ ਨਹੀਂ, ਇਸ ਕਰਕੇ ਸਾਨੂੰ ਸਭ ਤੋਂ ਪਹਿਲਾਂ ਤੋਂ ਕਾਲ ਵਿਚਾਰ ਦਿੰਦਾ ਸਿਮਰਨ ਦੇ ਪ੍ਰਤੀ। ਜੇ ਅਸੀਂ ਸਿਮਰਨ ਕਰਨਾ ਚਾਹੁੰਦੇ ਹਾਂ ਤੇ ਸਾਡੇ ਮਨ ਦੇ ਵਿੱਚ ਇੰਨੀ ਘਿਣ ਲੈ ਆਉਂਦਾ ਹੈ, ਨੈਗੇਟਿਵਿਟੀ ਲੈ ਆਉਂਦਾ ਹੈ ਕਿ ਸਾਡਾ ਦਿਲ ਨਹੀਂ ਕਰਦਾ ਸਿਮਰਨ ਕਰਨ ਨੂੰ, ਸਾਡਾ ਸਿਮਰਨ ਦੇ ਉੱਤੇ ਵਿਸ਼ਵਾਸ ਨਹੀਂ ਬਣਨ ਦਿੰਦਾ ਵੀ ਗੁਰਮੰਤਰ ਜਪਣਾ ਜ਼ਰੂਰੀ ਨਹੀਂ, ਇਹ ਸਾਡੇ ਮਨ ਨੂੰ ਵਿਸ਼ਵਾਸ ਦਿੰਦਾ। ਦੂਜਾ, ਜੇ ਕੋਈ ਸੰਗਤ ਵਿੱਚੋਂ ਸਿੱਖ ਕੇ ਸਾਧੂਆਂ ਦੇ ਨਾਲ ਜੁੜ ਕੇ ਜਪਣਾ ਸ਼ੁਰੂ ਵੀ ਕਰ ਦੇਵੇ ਤੇ ਫਿਰ ਉਹਨਾਂ ਦੇ ਆਪਸੀ ਪਰਿਵਾਰ ਵਿੱਚ ਕੋਈ ਨਾ ਕੋਈ ਐਸਾ ਜੀਵ ਉਠਾ ਕੇ, ਕੋਈ ਸੰਜੋਗੀਆਂ ਵਿੱਚੋਂ ਐਸਾ ਜੀਵ ਉਠਾ ਕੇ ਦੁਬਦਾ ਸ਼ੁਰੂ ਕਰਵਾ ਦਿੰਦਾ। ਇਹ ਜਿਹੜਾ ਮਾਇਆ ਦਾ ਧਨ ਹੈ ਇਹ ਕਾਲ ਦੇ ਕੋਲ ਹੈ, ਖੰਡ ਪਤਾਲ ਦੀਪ ਸਭ ਲੋਹਾ ਸਭ ਕਾਲੇ ਵਸ ਆਪ ਪ੍ਰਭ ਕੀਆ। ਇਹ ਮਾਲਕ ਨੇ ਕਲਯੁਗ ਨੂੰ ਧਨ ਦਿੱਤਾ ਹੋਇਆ, ਧਰਤੀਆਂ ਖੰਡਾਂ ਬ੍ਰਹਿਮੰਡਾਂ ਆਕਾਸ਼ਾਂ ਦਾ। ਇਹ ਫਿਰ ਇਸ ਧਨ ਦੇ ਵਿੱਚ ਫੇਰ ਬਦਲ ਤਬਦੀਲੀ ਕਰਨੀ ਸ਼ੁਰੂ ਕਰ ਦਿੰਦਾ, ਥੋੜੀ ਮੋਟੀ ਮਾਇਆ ਘਟਾ ਦਿੱਤੀ ਵਧਾ ਦਿੱਤੀ, ਘਾਟੇ ਵਾਧੇ ਸ਼ੁਰੂ ਕਰ ਦਿੰਦਾ।
ਜਿਹੜਾ ਸਾਡਾ ਸਰੀਰ ਹੈ, ਕਦੇ ਸਰੀਰ ਦੇ ਵਿੱਚ ਤੱਤਾਂ ਦਾ ਬੈਲੈਂਸ ਹੈ, ਕਦੇ ਗਰਮੀ ਵਧਾ ਦਿੱਤੀ, ਕਦੇ ਸਰਦੀ ਵਧਾ ਦਿੱਤੀ। ਜਦੋਂ ਸਾਡਾ ਮਨ ਕੱਚਾ ਹੋਏਗਾ ਤਾਂ ਉਹ ਇਹਨਾਂ ਕਾਲ ਦੀਆਂ ਚਾਲਬਾਜ਼ੀਆਂ ਦੇ ਵਿੱਚ ਫਸ ਜਾਏਗਾ। ਜਾਂ ਤਾਂ ਕਿਸੇ ਨਾਲ ਦੁਬਦਾ ਕਰਨੀ ਸ਼ੁਰੂ ਕਰ ਦੇਗਾ, ਧੜੇ ਸੰਸਾਰ ਵਿੱਚ ਇੰਨੇ ਆ, ਕਿਸੇ ਨਾ ਕਿਸੇ ਧੜੇ ਦੇ ਨਾਲ ਜੋੜ ਤਾਂ ਦੂਜੇ ਧੜੇ ਦੀ ਦੁਬਦਾ ਸ਼ੁਰੂ ਹੋ ਗਈ। ਸਾਡੇ ਮਨ ਦੇ ਵਿੱਚ ਆਮ ਹੀ ਆਉਣਾ ਸ਼ੁਰੂ ਹੋ ਜਾਂਦਾ ਵੀ ਇਹ ਨਾਮ ਸਹੀ ਜਪਾਉਂਦੇ ਆ, ਇਹ ਇਸ ਤਰ੍ਹਾਂ ਜਪਾਉਂਦੇ ਆ, ਇਹਨੇ ਵਿੱਚ ਹੀ ਫਰਕ ਪੈ ਜਾਂਦਾ। ਜਾਂ ਸਾਡੇ ਕਿਸੇ ਪਰਿਵਾਰਕ ਝਗੜੇ ਦੇ ਵਿੱਚ ਸਾਨੂੰ ਪਾ ਦੇਗਾ, ਪਰਿਵਾਰ ਦੇ ਵਿੱਚੋਂ ਐਸੇ ਐਸੇ, ਕਿਉਂਕਿ ਪਰਿਵਾਰ ਦੇ ਵਿੱਚ ਸਾਰੇ ਗੁਰਮੁਖ ਨਹੀਂ ਹੁੰਦੇ, ਰਿਸ਼ਤੇਦਾਰ ਭੈਣ ਭਾਈ ਸੰਯੋਗੀਆਂ ਦੇ ਵਿੱਚ ਸਾਰੇ ਗੁਰਮੁਖ ਨਹੀਂ ਹੁੰਦੇ, ਉਹ ਕਿਸੇ ਨਾ ਕਿਸੇ ਸੰਯੋਗੀ ਦੇ ਵਚਨ ਸੁਣਾਈ ਜਾਏਗਾ, ਸਾਡੇ ਕੰਨ ਵਿੱਚ ਪਾਈ ਜਾਏਗਾ ਵੀ ਉਹ ਤੇਰੇ ਬਾਰੇ ਆਹ ਗੱਲ ਕਹਿੰਦਾ, ਉਹ ਤੇਰੇ ਬਾਰੇ ਆਹ ਗੱਲ ਕਹਿੰਦਾ। ਅਸੀਂ ਉਹਨਾਂ ਦੇ ਵਚਨਾਂ ਨੂੰ ਫੜ ਫੜ ਕੇ ਆਪਦੇ ਮਨ ਦੇ ਵਿੱਚ ਵਸਾਈ ਜਾਵਾਂਗੇ, ਸਾਡਾ ਅਭਿਆਸ ਨਹੀਂ ਚੱਲੇਗਾ, ਸਾਡਾ ਮਨ ਦੁਚਿੱਤੀ ਵਿੱਚ ਰਹੇਗਾ। ਕਦੇ ਘਾਟਾ ਨਫਾ ਪਾ ਦਿੱਤਾ, ਕਦੇ ਸਰੀਰ ਦੇ ਵਿੱਚ ਬੈਲੈਂਸ ਵਿਗਾੜ ਦਿੱਤਾ। ਸੋ ਇਸੇ ਤਰ੍ਹਾਂ ਦੀਆਂ ਜਿਹੜੀਆਂ ਵਿਧੀਆਂ ਜੁਗਤੀਆਂ ਇਹ ਕਾਲ ਲਾਉਂਦਾ ਹੈ, ਇਹਨੂੰ ਜਾਲ ਕਿਹਾ ਗਿਆ। ਕਾਲ ਜਾਲ ਜਿਹਵਾ ਅਰ ਨੈਣੀ ਕਰਨੀ ਕਾਲ ਸੁਣੈ ਬਿਖ ਬੈਣੀ। ਇਹ ਜਿਹੜਾ ਕਾਲ ਇਸ ਤਰ੍ਹਾਂ ਦਾ ਜਾਲ ਪਾਉਂਦਾ ਹੈ, ਇਸ ਜਾਲ ਦੇ ਵਿੱਚ ਫਿਰ ਜਿਹੜਾ ਮਨ ਰੂਪੀ ਪੰਛੀ ਹੈ ਇਹ ਫਸ ਜਾਂਦਾ ਹੈ। ਜਾਂ ਸਿਮਰਨ ਦੀ ਅਵਸਥਾ 'ਚ ਵੀ ਸਿਮਰਨ ਨਾਲ ਪਿਆਰ ਨਹੀਂ ਪਿਆ, ਪ੍ਰਾਪਤੀ ਕਰਨੀ ਚਾਹੁੰਦਾ ਹੈ ਅਤੇ ਨਾਲ ਇਹ ਵੀ ਚਾਹੁੰਦਾ ਵੀ ਜਪਣਾ ਨਾ ਪਵੇ, ਵੀ ਸਿੱਧਾ ਹੀ ਮੇਰਾ ਕੋਈ ਧਿਆਨ ਦੱਸ ਦਿਓ ਮੈਨੂੰ। ਜਾਂ ਕੋਈ ਫਿਰ ਸਰੀਰਕ ਕਮਜ਼ੋਰੀ ਆ ਗਈ, ਜਾਂ ਕੋਈ ਪੈਸੇ ਦੀ ਕਮਜ਼ੋਰੀ ਆ ਗਈ, ਅਤੇ ਮਾਲਕ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਜੋ ਵੀ ਹੋ ਜਾਏ ਮਾਇਆ ਸੰਚ ਰਾਜੇ ਅਹੰਕਾਰੀ, ਮਾਇਆ ਸਾਥ ਨਾ ਚੱਲੇ ਪਿਆਰੀ, ਮਾਇਆ ਮਮਤਾ ਹੈ ਬਹੁਰੰਗੀ, ਬਿਨ ਨਾਵੇਂ ਕੋ ਸਾਥ ਨਾ ਸੰਗੀ। ਇਹ ਕਾਲ ਦੀ ਚਾਲ ਨੂੰ ਤੁਸੀਂ ਸਮਝੋ, ਜੋ ਮਾਲਕ ਨੇ ਤੁਹਾਡਾ ਰਿਜਕ ਪਾ ਕੇ ਦਿੱਤਾ ਹੈ ਤੁਹਾਨੂੰ ਇੱਥੇ, ਜੀ ਜੰਤ ਸਭ ਪਾਸੇ ਕਰਿਆ ਪ੍ਰਥਮ ਹੈ ਰਿਜਕ ਸਮਾਹਾ, ਉਹ ਰਿਜਕ ਤੁਹਾਡਾ ਕੋਈ ਖੋ ਨਹੀਂ ਸਕਦਾ। ਇਸੇ ਕਾਲ ਦੀ ਇਹ ਨੌਕਰ ਹੈ ਮਾਲਕ ਦਾ, ਇਹਦੀ ਡਿਊਟੀ ਲਾਈ ਮਾਲਕ ਨੇ, ਤੁਹਾਡੇ ਤੱਕ ਸੁੱਖ ਸੁਵਿਧਾਵਾਂ ਜੋ ਮਾਲਕ ਨੇ ਦਿੱਤੀਆਂ ਉਹ ਪਹੁੰਚਾਉਣੀਆਂ। ਤੇ ਇਹ ਜੇ ਸੰਯੋਗੀ ਤੁਹਾਨੂੰ ਕੋਈ ਮਨ ਦੇ ਵਚਨ ਕਰਦੇ ਨੇ, ਇਹ ਤੁਹਾਡੇ ਪੱਕੇ ਸੰਯੋਗੀ ਥੋੜੀ ਨਾ, ਇਹ ਤਾਂ ਪਰਿਵਾਰ ਪਿੱਛੇ ਤੋਂ ਜਿਵੇਂ ਆਪਾਂ ਰਾਤ ਵਿਚਾਰ ਕੀਤੀ ਸੀ, ਖੇਡਦਾ ਆਉਂਦਾ ਹੈ, ਖੇਡਦਾ ਆਉਂਦਾ ਹੈ, ਖੇਡਦਾ ਆਉਂਦਾ ਹੈ, ਪਤਾ ਨਹੀਂ ਕਦੋਂ ਦੇ ਤੁਸੀਂ ਕਿਵੇਂ ਕਿਵੇਂ ਚੱਲੇ ਹੋਏ ਹੋ। ਤੇ ਸੱਕਾ ਤਾਂ ਇੱਕ ਪਰਮੇਸ਼ਰ ਹੈ, ਨਾਮ ਹੈ ਪ੍ਰਕਾਸ਼ ਜਿੱਥੋਂ ਤੁਸੀਂ ਆਏ ਹੋ। ਤੇ ਜਿਹੜੇ ਇਹ ਕੱਚੇ ਰਿਸ਼ਤੇ ਆ ਧੰਨ, ਫਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ, ਇਹ ਧੰਨ ਥੋੜ੍ਹੀ ਨਾ ਨੇ ਜਿਹੜੇ ਤੁਹਾਡੇ ਨਾਲ ਇਕੱਠੇ ਮਿਲ ਕੇ ਖਾਂਦੇ ਪੀਂਦੇ ਆ, ਇਹ ਤਾਂ ਮਾਇਆ ਦਾ ਕੋਈ ਨਾ ਕੋਈ ਸਾਥ, ਕੋਈ ਜ਼ਰੂਰਤ ਕਰਕੇ ਧਿਆਨ ਇੱਕ ਦੂਜੇ ਵਿੱਚ ਰਿਹਾ ਹੋਇਆ, ਕਿਸੇ ਨਾਲ ਦੋਸਤੀ ਕਰਕੇ ਧਿਆਨ ਇੱਕ ਦੂਜੇ ਵਿੱਚ ਰਿਹਾ ਹੋਇਆ, ਕਿਸੇ ਨਾਲ ਦੁੱਖ ਕਰਕੇ, ਸੁੱਖ ਕਰਕੇ, ਦੁਸ਼ਮਣੀ ਕਰਕੇ ਇੱਕ ਦੂਜੇ ਵਿੱਚ ਧਿਆਨ ਰਿਹਾ ਹੋਇਆ, ਉਹ ਨਾਲ ਹੀ ਚੱਲੇ ਆਉਂਦੇ ਆ ਸਾਰੇ। ਧੰਨ ਫਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਫਿਰ ਕਹੀਏ ਸੋਏ। ਜਿਹੜੇ ਨਾਮ ਦੇ ਵਿੱਚ ਸਮਾਏ ਹੁੰਦੇ ਨੇ ਉਹ ਆਪਣੇ ਅਸਲੀ ਰਿਸ਼ਤੇਦਾਰ ਹੁੰਦੇ ਨੇ, ਜੋ ਸ਼ਬਦ ਦੀ ਵਿਚਾਰ ਕਰਦੇ ਆ, ਕਿਉਂਕਿ ਉਹ ਸੱਚਖੰਡ ਵਿੱਚੋਂ ਆਉਂਦੇ ਨੇ, ਇਹ ਤ੍ਰੈਗੁਣ ਦੀਆਂ ਜੂਨਾਂ ਦੇ ਵਿੱਚੋਂ ਆਏ ਹੋਏ ਨੇ। ਕੋਈ ਭੂਮ ਲੋਕ ਚੋਂ ਆਇਆ, ਕੋਈ ਆਕਾਸ਼ ਲੋਕ ਵਿੱਚੋਂ ਆਇਆ ਹੋਇਆ ਸਾਡਾ ਸੰਯੋਗੀ, ਕੋਈ ਪਤਾਲ ਲੋਕ ਵਿੱਚੋਂ ਆਇਆ ਸਾਡਾ ਸੰਯੋਗੀ ਹੈ। ਜਿਹੜੇ ਸਾਡੇ ਸੰਯੋਗੀ ਅਸਲ ਆ, ਮਾਲਕ ਦੇ, ਗੁਰੂ ਗੋਬਿੰਦ ਸਿੰਘ ਜੀ ਦੇ, ਅਕਾਲ ਪੁਰਖ ਦੇ, ਵਾਹਿਗੁਰੂ ਜੀ ਦੇ, ਗੁਰੂ ਨਾਨਕ ਦੇ ਘਰ ਦੇ ਬੱਚੇ ਨੇ, ਉਹ ਸੱਚ ਵਿੱਚੋਂ ਆਉਂਦੇ ਨੇ। ਉਹਨਾਂ ਦੀ ਨਿਸ਼ਾਨੀ ਉਹ ਇੱਥੇ ਆ ਕੇ ਸਾਨੂੰ ਮਾਇਆ ਨਹੀਂ ਦ੍ਰਿੜ ਕਰਾਉਂਦੇ, ਜਿਹੜੇ ਸਾਡੇ ਅਸਲ ਸੰਯੋਗੀ ਨੇ, ਜੋ ਸਾਡੀ ਮਦਦ ਲਈ ਸਾਡੇ 'ਤੇ ਭੇਜੇ ਜਾਂਦੇ ਆ ਵੀ ਇੱਕ ਬੱਚਾ ਚੱਲਿਆ, ਇਹ ਉੱਥੇ ਜਾ ਕੇ ਮਾਇਆ ਨੇ ਇਹਨੂੰ ਖਿੱਚਣਾ ਆ, ਕਿਤੇ ਉੱਥੇ ਹੀ ਨਾ ਰਹਿ ਜਾਏ, ਜਾਓ ਤੁਸੀਂ ਜਾਓ ਨਾਲ। ਪਰਿਵਾਰ ਸਾਰਾ ਭੇਜਿਆ ਜਾਂਦਾ ਜਦੋਂ ਕੋਈ ਗੁਰਮੁਖ ਆਉਂਦਾ, ਉਹ ਫਿਰ ਇੱਥੇ ਪਰਿਵਾਰ ਆ ਕੇ ਜਦੋਂ ਇੱਕ ਸੰਯੋਗੀ ਮਾਇਆ ਵਿੱਚ ਵਿਚਾਰਾਂ ਵਿੱਚ ਫਸਣ ਲੱਗਦਾ, ਕ੍ਰੋਧ ਉਹਨੂੰ ਖਿੱਚਦਾ, ਕਾਮ ਖਿੱਚਦਾ, ਉਹ ਦੂਜੇ ਨੂੰ ਯਾਦ ਕਰਾ ਲੈਂਦਾ ਬਈ ਇਹ ਕੰਮ ਨਹੀਂ ਕਰਨਾ, ਆਪਾਂ ਕੀ ਸੰਗਤ 'ਚੋਂ ਸਿੱਖਿਆ। ਉਹਨਾਂ ਵਿੱਚ ਪਾਵਰ ਹੁੰਦੀ ਪਿਛਲੇ ਸਿਮਰਨ ਕਰਕੇ, ਉਹ ਸਾਨੂੰ ਯਾਦ ਕਰਵਾ ਲੈਂਦੇ ਆ। ਅਤੇ ਜਿਹੜੇ ਸਾਡੇ ਸੰਯੋਗੀ, ਇਹ ਆਪਣਾ ਪਛਾਣ ਕਰ ਲੈਣੀ ਹੈ, ਆਏ ਜੂਨਾਂ ਦੇ ਵਿੱਚੋਂ ਹੋਏ ਨੇ,
को पताल दियां को आकाश दियां क्योंकि जून जिहड़ी है चार खाणियां दे विच वंडी हुई सतगुरु जी ने अंडज जेरज सेतज कीनी उत भज खान बहुराज ने चार खाणियां दियां जूनां ने अंडिया विचों निकलदे आ जेरज विचों आ मैल दे कीड़े आ जिहड़े धरती विचों बणदे आ या उत भज फसल बाड़ी विचों ते इस चारे खाणियां दी जून या पानी विच है या धरती उपर है या आकाश विच है ते आपां वी इह जूनां भोग के आए आ जदों जूनां भोगियां ते उत्थे वी अपना प्यार पिया एक दूजे दे नाल पंछियां दा आपस च प्यार हुंदा धरती लोक दे जानवर ने जिहड़े ने होर ने कीड़े ने इहनां दा आपस च प्यार हुंदा पानी विच वी प्यार हुंदा वो जो आप मानस जामे दे विच आए तो उधरों भी कोई ना कोई साडा पुरातन संजोगी आ गया उन्हां दी निशानी है फिर वो सानू जदों इत्थे गल करनगे साडे नाल चाहे हो सकदा साडे परिवार विच साडा कोई खास रिश्तेदारी होवे खास परिवारक मैंबर होवे उन्हें सानू मालक दी नहीं उन्हें कर्म दृढ़ करवाउणा है उन्हें शरीर दृढ़ करवाउणा है उन्हें माया दृढ़ करवाउणी है आपां नूं उपलाउण वाला संजोगी हुण अकाल पुरख नूं फिकर हुंदी है जदों उह लेख लिखदे है बच्चे दा सारा लेखा वाच के उहनूं भेजदे ने उहनां नूं पता है कि इहदे नाल ऐसे संजोगी वी उत्थे जुड़ने ने जिन्हां ने पता नहीं किन्ने जन्म हो गए ने नाम जपिया ही नहीं ऐसे इस रिश्तेदार भी इहदे उत्थे होणगे ऐसे परिवारक मैंबर भी इहदे बणने आ जिन्हां ने पता नहीं किन्ने क जन्म हो गए ते माया ने दृढ़ करवाउणा भी इह तेरे सक्के ने सक्कियां दी गल मन ते बच्चा पिछे ना हट जाए कि उत्थे गया पिछों चलिया तां लाहा लैण वास्ते आ जूना विच ना चला जाए उत्थे लाहा गवाह ही ना आवे वह फिक्र करदा ते उह नाल फिर साडे कुछ संजोगी देवलोक विचों कुछ सच विचों भेज दिंदा है गुरमुखां नूं नाल भेजदा जाओ जिस तरह लंबे सफर ते जांदे आ माता पिता कहिंदा वी दो तीन को एक दो गुरमुख नाल लैके जाओ सफर लंबा है रस्ते च को हादसा ना हो जाए वो फिर सानू दृढ़ कराउंदे आ वो इत्थे आके सानू वार वार शब्द जिवें हुण तुसीं इत्थे आ गए जिहड़ी तुहाडे असल संजोगी ने इत्थे तुहानू मिलदे ने संगत च मिलदे ने आम नहीं मिलदे संगत च आके तुहानू तुहाडे असल संजोगी मिलदे ने जो मालक ने भेजे ने तुहाडे नाल वो इत्थे आके तुहानू फिर पुछदे ने दृढ़ कराउंदे ने किन्ना क अभ्यास करदे जी परिवार च खुबे रहिंदे हो आया करो इत्थे तुहानूं खिचदे तंदां पाउंदे ने इत्थों नाम दियां प्रेम दियां इन्हां दा प्यार जदों संगत विच आ के एक दूजे दे नाल प्यार पैंदा है कई वारी हुंदा वी परमेशर दा प्यार ना होवे पर संगत विच एक दूजे नूं वेखा वेखी चल पैंदे आ चलो वो आया होवेगा उहनूं मिलांगे नाल नाम जपांगे संगत च वी प्यार बण जांदा है जो गुरमुख नाल प्यार पाया होया है गुरमुख सिओ कर दोस्ती सतगुरु से लाए चित गुरमुख नाल जदों दोस्ती होगी गुरमुख दी दोस्ती विच ही बंदा तर जांदा जिन्ना डिठिया मन रहसी है क्यों पाई है तिन संग जीओ जिन्ना दे डिठण नाल गलबात जदों उहदे नाल करनी उहने तुहानूं सारे परिवार दी भुला देनी आ वी छड उह तां अगन तूं आ पास अभ्यास करिए आ सच दी विचार करिए ਇਹ ਅਸਲ ਨੇ ਸੰਜੋਗੀ ਆਪਣੇ ਉਹ ਕਾਲ ਦਾ ਫਿਰ ਜਾਲ ਨਹੀਂ ਚੱਲਦਾ ਜਦੋਂ ਆਪਣੇ ਅਸਲ ਸੰਜੋਗੀਆਂ ਨਾਲ ਆਪਾਂ ਚੱਲਦੇ ਹਾਂ ਕਾਲ ਨੇ ਜਾਲ ਪਾਉਣਾ ਹੈ ਜਿਹੜੇ ਆਪਣੇ ਤ੍ਰੈਗੁਣੀ ਸੰਜੋਗੀ ਨੇ ਉਹਨਾਂ ਦੇ ਰਾਹੀਂ ਜਿਹੜੇ ਆਪਣੇ ਕੋਲ ਭੂਮ ਲੋਕ ਵਿੱਚ ਕਿਸੇ ਨਾਲ ਸਮਾਂ ਕੱਟਿਆ ਹੋਇਆ ਕਿਸੇ ਨਾਲ ਆਕਾਸ਼ ਲੋਕ 'ਚ ਸਮਾਂ ਕੱਟਿਆ ਹੋਇਆ ਕਿਸੇ ਨਾਲ ਪਤਾਲ ਲੋਕ ਵਿੱਚ ਸਮਾਂ ਕੱਟਿਆ ਹੋਇਆ ਕੋਈ ਤਮੋਗੁਣੀ ਸੰਜੋਗੀ ਆਪਣਾ ਕੋਈ ਰਜੋਗੁਣੀ ਉਹਨਾਂ ਨੇ ਉਹੀ ਗੱਲਾਂ ਕਰਨੀਆਂ ਉੱਥੋਂ ਕਾਲ ਜਾਲ ਪਾਉਂਦਾ ਖਿੱਚਦਾ ਸਾਨੂੰ ਪਰ ਜੇ ਸਾਡੀ ਦੋਸਤੀ ਗੁਰਮੁਖਾਂ ਨਾਲ ਹੋਵੇ ਗੁਰਮੁਖ ਉਹ ਤ੍ਰੈਗੁਣ ਦੀ ਅਵਸਥਾ 'ਚੋਂ ਖਿੱਚ ਕੇ ਫਿਰ ਉੱਪਰ ਚੌਥੇ ਪਦ 'ਚ ਲੈ ਜਾਂਦੇ ਆ ਛੱਡੋ ਇਹਨਾਂ ਦੀ ਗੱਲ ਤੁਸੀਂ ਆਹ ਸੁਣੋ ਅਤੇ ਚੌਥੇ ਪਦ ਵਿੱਚ ਜਾ ਕੇ ਜਾਲ ਕੱਟਿਆ ਜਾਂਦਾ ਮਨ ਸੁੱਖ ਮਹਿਸੂਸ ਕਰਦਾ ਹੌਲੀ ਹੌਲੀ ਇੱਥੇ ਭਾਵੇਂ ਅਗਿਆਨਤਾ ਵਿੱਚ ਮਨ ਹੈ ਉਸਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਵੀ ਜਦੋਂ ਮੈਂ ਇਹਨਾਂ ਦੇ ਕੋਲ ਆਉਣਾ ਇਹਨਾਂ ਦੇ ਕੋਲ ਬੈਠਦਾ ਮੈਨੂੰ ਸੁੱਖ ਮਿਲਦਾ ਹੈ ਇਹ ਮੈਨੂੰ ਸਹੀ ਗੱਲ ਦੱਸਦੇ ਆ ਸਹੀ ਗਾਈਡ ਕਰਦੇ ਆ ਮੇਰੇ ਉਹਨਾਂ ਨਾਲ ਪਿਆਰ ਪੈ ਜਾਂਦਾ ਉਹ ਤਰ ਜਾਂਦਾ ਹੁਣ ਜੋ ਰੀਕ ਸਾਨੂੰ ਪਾ ਕੇ ਦਿੱਤਾ ਸਤਿਗੁਰੂ ਜੀ ਨੇ ਚਾਹੇ ਉਹ ਪੈਸੇ ਦਾ ਹੈ ਚਾਹੇ ਉਹ ਅਨਾਜ ਦਾ ਹੈ ਚਾਹੇ ਉਹ ਰਿਸ਼ਤੇਦਾਰੀ ਭੈਣ ਭਾਈ ਸੰਜੋਗਾਂ ਦਾ ਹੈ ਉਹ ਸਾਡਾ ਕੋਈ ਖੋਹ ਨਹੀਂ ਸਕਦਾ ਜਿਵੇਂ ਜਿਵੇਂ ਜਿੰਨਾ ਜਿੰਨਾ ਮਾਲਕ ਨੇ ਪਾਇਆ
इस करके महाराज कहते भी काल ने जाल ही जा रिजक पासो पाना है जा शरीर पासो पाना है। ते जदों तुहाडा इत्थे कोई ना कोई ऐसा कर्म फस गया तुसी कोई कर नहीं सकते, कोई शरीर दे उपर आंच आ गई, कोई रिश्तेदारी विच कोई पैसे विच कोई किसी भी शरीर के तौर पर तुहानू आ गई आंच, ते महाराज सच्चे पातशाह कहिंदे जिथे तुहानू नहीं पता भी हुण इत्थे की करना है, तां फिर सच्चे पातशाह कहिंदे उत्थे नालो नाल शब्द दा अभ्यास शुरू कर लो। आप दे जतना करके उठे फुरने विच नहीं जाना, ये ना होवे कि असी कोई काम साडा बनदा नहीं पिया ते फुरने इन्ने वधा दित्ते के साडा मन होर अगन दे विच चला गया। वचन कीता जाको मुश्किल अत बने ढोई कोई ना दे लागू होए दुश्मन साख भी भज खले। आपां नूं आखिया जे बहुत ज्यादा मुश्किल बन जाए जिस मुश्किल दे विच कोई ढोई नहीं लैंदा पिया काल इसे तरह तुहानूं रोक रुकावट पाएगा, पर सानूं अगे की कहा जाको मुश्किल अत बने ढोई कोई ना दे लागू होए दुश्मन साख भी भज खले सबो भजै आसरा चूकै सब असराओ। जे काल तुहाडे नाल इस तरह भी कर देवे सारा आसरा खत्म हो जाए कोई तुहानूं ढोई नहीं दे रहा नाम का अभ्यास नहीं छड़ना चित आवे उस पार ब्रह्म लगे ना तत्ती वाओ मालिक तुहाडा जो काल उत्ते जाल पाएगा तो उस जाल दे विच तुहाडा सबर देखना सच्चे पातशाह जी ने। जिवें आपां पुरातन कथा विच सुणदे आ ना भी नामदेव जी दे उपर तशद्दत होई पहलों नामदेव जी आप कहिंदे आ सत घड़ियां जदों बीत गईआं सत घड़ियां मैं मालिक दे नाल ध्यान जोड़ के बैठा रहा जदों उन्हां नूं कहा ना भी गऊ जिंदा कर नहीं तो तेरे उत्ते होवेगी। सत घड़ियां मेरी मालिक ने प्रीख्या लई मैनूं दर ते बिठाया फिर आया। कबीर साहब जी नूं जल विच सुट्टिया गया अगन विच सुट्टिया गया पहाड़ तों सुट्टिया गया किन्ने भगत ने उन्हां उपर जदों काल तशद्दत करदा है परिवार पासों करदा है प्रहलाद जी ते कीती होर किन्ने आप भगतां दा संतां दा सुनदे हां ध्रुव जी ते कीती नहीं। साहिब नताणिया का तान आए न जाई थिर सदा गुर शब्दी सच जान। उन्होंने उत्थे अपना देखना है भी इन्नू किन्ना क भरोसा है फिर उसे वक्त वो तुहाडे भरोसे दे विच तुहाडी आके मदद करनगे। ये काल दियां जिहड़ियां रुकावटां हुंदियां ने इन्हां करके आपां शब्द दा अभ्यास नहीं छड्डणा नहीं छड्डणा बिल्कुल भी नहीं छड्डणा। इन्हां ने सानूं उलझाउण दे लई बड़ियां संस्थावां वक्खरे वक्खरे धड़े वक्खरे वक्खरे अनाड़ी असंत अनाड़ी गुरसिख बनाए हुंदे ने जो कदे कोई गल कह देणगे कदे कोई गल कह तुहाडा मन तोड़ देणगे नैगेटिव करनगे तुहाडे मन नूं पर असीं अभ्यास नहीं छड्डणा। ਸਾਨੂੰ ਉਸ ਘਰ ਦੇ ਰਸਤੇ ਦੇ ਪ੍ਰਤੀ ਜਿਹੜਾ ਹੈ ਗਲਤ ਕਰ ਦੇਣਗੇ ਅਸੀਂ ਫਿਰ ਵੀ ਅਭਿਆਸ ਨਹੀਂ ਛੱਡਣਾ ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਜੇ ਗੁਰਮੰਤਰ ਛੱਡ ਦਿੱਤਾ ਹਰ ਸਿਮਰਨ ਛਾੜ ਪਰਮ ਗਤ ਚਾਹ ਹੈ ਮੂਲ ਬਿਨਾਂ ਸ਼ਾਖਾ ਗਤਾ ਹੈ। ਜੇ ਸਿਮਰਨ ਹੀ ਛੱਡ ਦਿੱਤਾ ਤੇ ਫਿਰ ਤੁਸੀਂ ਆਖੋ ਸਾਡਾ ਭਲਾ ਹੋ ਜਾਏ ਨਹੀਂ ਹੋ ਸਕਦਾ। ਇਹ ਕਾਲ ਦੀਆਂ ਰੁਕਾਵਟਾਂ ਤੋਂ ਪੰਜਾਂ ਦੂਤਾਂ ਦੇ ਝਗੜੇ ਤੋਂ ਸਾਨੂੰ ਵਿਚਾਰ ਦਿੱਤਾ ਅਗਲੇ ਨੂੰ ਵਿਚਾਰ ਦਿੱਤਾ ਫਿਰ ਉਸ ਵਿਚਾਰ ਕਰਕੇ ਕੰਟਰੋਵਰਸੀ ਕਰਵਾ ਦਿੱਤੀ ਕੰਟਰੋਵਰਸੀ ਦੇ ਵਿੱਚ ਅਸੀਂ ਨਹੀਂ ਪੈਣਾ। ਜਿੱਥੇ ਸਾਡੇ ਪਰਿਵਾਰ ਦੇ ਵਿੱਚ ਕੰਟਰੋਵਰਸੀ ਸ਼ੁਰੂ ਹੋ ਜਾਂਦੀ ਹੈ ਕੰਟਰੋਵਰਸੀ ਤੋਂ ਭਾਵ ਵਿਵਾਦ ਸ਼ੁਰੂ ਹੋ ਗਿਆ ਸਾਡੀ ਕਿਸੇ ਧੜੇ ਦੇ ਵਿੱਚ ਕੰਟਰੋਵਰਸੀ ਜਦੋਂ ਤੁਸੀਂ ਉਸ ਦੇ ਵਿੱਚ ਪੈ ਗਏ ਫਿਰ ਤੁਸੀਂ ਨਾਮ ਨਹੀਂ ਜਪ ਸਕਦੇ ਤੁਸੀਂ ਰਸਤਾ ਭੁੱਲ ਜਾਓਗੇ ਤੁਹਾਡਾ ਧਿਆਨ ਕਿੱਥੇ ਤਾਂ ਸਾਹਮਣੇ ਨਿੱਜ ਪੰਥ ਤੇ ਲੱਗਿਆ ਹੋਇਆ ਕਿੰਨਾ ਔਖਾ ਤਾਂ ਸੰਗਤ ਦੇ ਵਿੱਚ ਮਿਹਨਤ ਕਰਕੇ ਅਸੀਂ ਇਹ ਦਰ ਲੱਭਿਆ ਇਹ ਨਿੱਜ ਪਦ ਲੱਭਿਆ ਮਾਲਕ ਦਾ ਆਸਨ ਲੱਭਿਆ ਦਿਨ ਰਾਤ ਸਿਮਰਨ ਕੀਤਾ ਜਾਗੇ ਇੱਧਰ ਦੁਨਿਆਵੀ ਕਰਮ ਕਿਰਤ ਛੱਡ ਕੇ ਅਸੀਂ ਮਿਹਨਤ ਕਰਕੇ ਪੁੱਛ ਪੁੱਛ ਕੇ ਵੀ ਕਿਵੇਂ ਧਿਆਨ ਲਾਈਏ ਜੀ ਕਿੱਥੇ ਬੈਠੀਏ ਜੀ ਅਸੀਂ ਨਿੱਜ ਪਦ ਲੱਭਿਆ ਅਨਹਦ ਸ਼ਬਦ ਨੂੰ ਸੁਣਨਾ ਦਾ ਤਰੀਕਾ ਲੱਭਿਆ ਇੰਨਾ ਗਿਆਨ ਮਿਹਨਤ ਕਰਨ ਤੋਂ ਬਾਵਜੂਦ ਵੀ ਇਹਨਾਂ ਨੇ ਜਾਲ ਪਾਉਣਾ ਵੀ ਜੋ ਇਹਨਾਂ ਨੇ ਲੱਭਿਆ
एक तरीका है भी जे आप इन्हों दुविधा में फुरनिया पा दीए यह ध्यान उधरों हटा लैन ये विचार ला लैन ये दुबारे अपने जूना में आ जाएंगे। पहला तो सानू संगत च जान नहीं देना, जो संगत च जाके असी मेहनत करनी फिर भी इन्होंने खिंचना सानू भी जे गुरमंत्र का इनू भेत आ गया पर जे जपेगा ही नहीं साढ़े नाल ही रलिया रहूगा पंजां दूतां ते साढ़े विचाले मैच चलता रहिंदा। जे रलिया ही साढ़े नाल रहे जपे ही ना फिर ये किवें मुक्त हो जूगा। इन्हां सानू शब्द का ज्ञान होने तो बावजूद ध्यान का भेत होने तो बावजूद गुरबाणी का भेत फिर साढ़े उत्ते ना इन्हें किसी ज्ञानी नू माया ने छड़ना ना अग्ञानी नू छड़ना ना राजे नू छड़ना ना रंक नू छड़ना संतां दे उपर भी इन्हें वार करन दे लई जतन करने किसी ने नहीं काल ना छोड़ बिन गुर की सेवा सब दे उपर इन्हें जाल पाना पर जे असी गुरु की सेवा दे लई पक्के रवांगे चखड़ चागी मीह वरसै भी गुर से गुर देखण जाई जो मर्जी हो जाए समुद्र सागर होवे अत खारा गुरसिख लंघ गुरु पै जाई। हुण ओह समुद्र सागर बाहर नहीं शरीर एक खारा समुंदर है इहदे विच जदों लहरां चलदियां ने विचारां दियां फुरने उठ खलोंदे है किसी का वचन साडे उत्ते असर करदा किन्नियां लहरां चलदियां फिर अंदर कोई क्रोध का वचन साढ़े आ गया कोई काम का वचन आ गया कोई परिवारक मैंबर ने सानू चोट दे दी कोई किसी संस्थावा किसी अनाड़ी संत पासों चोट आ गई अंदर लहर चल पैंदियां। महाराज कहिंदे समुंद सागर होवे अत खारा जिन्ना मर्जी अंदरों खार होवे दिल ना भी करे तो भी कहिंदे गुरसिख लंघ गुरु पै जाई असी सब दा व्यास नहीं छड़ना नाम की सेवा नहीं छड़नी किन्नी मेहनत बाद इस जन्म की मेहनत ना गिणो तुसीं। महाराज सच्चे पातशाह कहिंदे ये जियो बहुते जन्म भरमिया तां सतगुरु शब्द सुनाया बड़े जन्मां दी मेहनत है ते मेहनत तो बाद जाके आपा जी आपां नूं सतगुरु जी ने यह शब्द सुनाया ते क्या भी इस शब्द दे विच हुण तुसीं ध्यान धर लो अनहद शब्द दे विच हुण इस शब्द दे विच आपां ध्यान धरना आपां हुण कॉन्ट्रोवर्सी करांगे कि भगती करांगे आपां मनमुखां दे एनालिसिस करांगे कि शब्द दा अभ्यास करांगे आपां मनमुखां दी खोज करिए इधर उधर दीआं गल्लां सोचिए कहानियां दे उत्तर देईए ये करिए जां फिर शब्द की सेवा करिए ते जिहड़े सारी दिहाड़ी यही करी जांदे ने उह शब्द की सेवा तां करदे नहीं गे। ते महाराज ने कहा भी सवासां दा धन जिहड़ा बहुत बेशकीमती है पता नहीं एक जन्म दे विच्चों किन्नी थोड़ी थोड़ी पूंजी जोड़दिआं जोड़दिआं सानूं सवास मिले आपां अगे विचार करदे सी हुण अजकल तां जिहड़ा काल ने मीडिया दे उपर सारा एक खेल बनाया वह भी कहिंदे भी जे वह भी अपने सवासां दा मुल देण लग पए आ काल ने मीडिया ते भी जे कोई 10 मिनट यूट्यूब वेखदा अद्धा घंटा वेखदा घंटा वह भी पैसे देंदा काल मैनूं सवास दे दिओ मैं तैनूं पैसे दे दिंदा दे दिंदे काल दी मीडिया ते साडे सवासां दा मुल पैण लग गया। काल नूं पता भी सवास बड़े कीमती ने बड़े जन्मां ते युगां दी मेहनत तो बाद इन्हां ने एक मालक तो लए ने ते मैं लुट लवां हो सकदा सी आपां उवें उहदे मोबाइल तो पिछे हट जांदे हुण उहने लालच पाता भी तुसीं इन्ना वेखोगे जां दूजिआं नूं इन्ना विखा दिओगे ते मैं तुहानूं 10 20 50 लख 1.5 लख 2 लख इन्ने तुहाडे खाते च पा दिआं ते आपां उहदा काम कर लिआ ते जे आपां नूं चाहीए उहनूं लुट भी सकदे आ पैसे उन्हें देने ही तो आप आप भी जपीए तो दूजे भी जपा जाप सिखाइए फिर काल ने कहना तो पुट्ठा हो गया काम क्योंकि बहुत अदालत उनका जीव काम करते भी ऐसिया अग्ञानता के नाल वचन पाते ने वीडियो पाते ऑडियो पाते झूठ तो झूठ पाते क्योंकि लोगों को पता झूठ चलता तो उन्होंने ये भी काल का काम हो जाना झूठ देखना लोगों ने उन्हें सवास खत्म उन्होंने नवाजता जिमें जे राजे पुराने होंगे सी ना पुरातन अग्ञानी राजे जो उन्होंने काम करता उन्होंने मोहर देते होंगे तो अजकल जेड़ा जिन्ना झूठ मीडिया के उपर चलाऊगा काल फिर उन्होंने नवाजता है हजार रुपया के नाल भैया इन्ने इन्ने बंद ध्यान खेप के रूप के मिलियन बंदा वेखदा मिलियन बंद जो खेप आ जो 20 मिनट तक वो यह जहा पाता
दस मिलियन ने देख लिया, तो भी मिनट के किन्ने सवा लुट ले दस मिलियन बंदे, फिर काल उन्होंने नवाजता भी इन्ना क्या बनता नवाजना भी मेरे बंदे आ झूठ फैलाते हैं पंजा दे बस। तुहाडे वर्गे गुरमुख ने इन्होंने तरतीब ला ली क्योंकि मालिक सब तो वड्डा ठग है, तो ठग की सेवा करने वाले भी ठग होंगे, उन्होंने आप लुट गए गुरमुख नाम जपाना शुरू कर दिता, कथ का भेद देना शुरू कर दिता। हुण दिंदा तां इन्हां नूं वी है पर मरे जी नाल दिंदा वी रहण दे छड्डो परां। आंदे जी जिहड़ी नाम की वीडियो पाईए उहदे ते थोड़े कजे हजार दो हजार पंज हजार वेखदे ने, ते इधर वेखो को माड़ा जिहा एवें दो चार मिनट का पा दिओ ते शाम नूं लख रुपये घर आ जांदा, क्योंकि उहने झूठ नूं तरजीह देनी आ, इही तां उहदा जाल आ वी झूठ करो झूठ फैलाओ अग्ञानता च आ जाओ तुहानूं मैं नवाज देवांगा। पर इत्थे नवाजे जावांगे ते अगे आंदे आप भी डुबिया ते किन्नियां कुलां डोब के आया झूठिया ते माया दे प्यार पिछे, ठाकुर छोड़ दासी को सिमर मन मोह मुग्ध गवारा, कहिंदे ठाकुर ने छड़ के दासी नूं सिमरता रहा झूठिया मुग्धा गवारा। उत्थे फिर महाराज सच्चे पातशाह ने सानू दिता है भी तुसी काल जिहड़ा भी खेल करता है उन्हूं सहज विच समझ के तुसी इहदी लुट विच नहीं आउणा, उल्टा तुसी इहनूं लुट लैणा। महाराज की कहिंदे, हर ठग जग को ठगौरी लाई हर के वियोग कैसे जियो मेरी मां। जिहड़ा हर है उन्हूं ठग कहा गया भी देखो सारिया दे विचों वर्तदा ते सब तो नरलेप रहिंदा, कदे परमेशर परमेशर दी सत्ता दे विच बहुत लिव ते तात दोनों रस्ते चलते पए आ पर कदे भी परमेशर उन्हां दे विच नहीं आउंदे। इसे तरह उन्हें भगत ने वो इस दी माया दे विच विचरदिया होए इस दी माया तो नरलेप रहिंदे आ। रे मन मेरे तू गोविंद पाज अवर उपाव सगले मैं देखे जो चित भी है तित बिगरस काज। जदों भी कोई विपता बनती है कोई भी रुकावट आती है कहिंदे होर फिर उपाव छड़ दिओ, जदों पता भी हुण काम नहीं बनता पिया। रे मन मेरे तू गोविंद पाज अवर उपाव सगले मैं देखे जो चित भी है तित बिगरस काज। काज बिगड़ता है उत्थे सिमरन करो, ये ना हो भी सिमरन छड़ के हुण एक वेसवा है, वेसवा नूं सजा क्यों मिलती है? उन्हें मालक दे उपरों भरोसा छड़ के उन्हें ये नहीं पता भी मालक ने मेरी रोटी जिहड़ी है वह मालक दे दर तो मिलती है, उन्हें मालक तो आपका भरोसा गवाया तो आपका तन वेचना शुरू कर दिता, उन्हें उस चीज़ की सजा है। जदों भरोसा छड़ दिता नशा वेचना शुरू कर दिता, जदों भरोसा छड़ दिता ठगी मारनी शुरू कर दी, जदों भरोसा छड़ दिता चोरी करनी शुरू कर दी, जदों भरोसा छड़ दिता करप्शन भ्रष्टाचार शुरू हो गया। भी उत्थे जदों आपां भरोसा छड़ देंगे भी पता नहीं रब देंदा भी है कि नहीं, उत्थे फिर पाप शुरू हो जाता है। महाराज सच्चे पातशाह की कहिंदे, जहां लोभ तहकाल, जिथे लोभ आ गया उत्थे काल दी सेवा शुरू हो जाएगी। लोभ उत्थे आएगा जिथे भरोसा खत्म हो गया। महाराज कहिंदे, ठाकुर छोड़ दासी को सिमरै मनमुख अंध अग्ञाना हर की भगत करै तिन निंदे निगरे पशु समाना। जियो पिंड तन मन धन सब प्रभु का साकत कहते मेरा अहबंद दुरमत है मैली बिन गुर भवजल फेरा। हुण महाराज ने की इत्थे कहा सारा तां उहदा है, तुहानूं भेजण वाला ही ओह है। जियो पिंड तन मन धन सब प्रभु का साकत कहते मेरा, आ जिथे मेरा कह दिता ना वी तां मेरा है उत्थे फिर मैं आ जाएंगे, फिर उत्थे भरोसा छड के अग्ञानता चल पएगी वी नहीं ऐ नहीं ऐ करेंगे, उत्थे काल चल पैंदा। हुण आपां देखदे हां भी नाम शब्द सच की गल करिए उन्हूं जे चाहे तुसीं जिन्ना मर्जी प्रमोट कर लो, जिथे कमाई की गल है उन्हूं किन्ने सुनन वाले नहीं सुनदे, काल भी उसनूं वधावा नहीं दिंदा।
ਤੁਸੀਂ ਝੂਠ ਦੀ ਗੱਲ ਕਰ ਲਓ, ਕੂੜ ਦੀ ਤੁਸੀਂ ਦੇਖਦੇ ਪਏ ਹੋ, ਕੂੜ ਦੀ ਕੋਈ ਬਚਨ ਹੋਵੇ ਉਹ ਕਰੋੜਾਂ ਦੇਖ ਲੈ ਜਾਂਦੇ। ਕਿਉਂ? ਉਹ ਸਵਾਸ ਲੁੱਟਦਾ ਪਿਆ, ਬੜੀ ਵੱਡੀ ਖੇਪ ਲੁੱਟਦਾ ਪਿਆ ਸੰਸਾਰ ਦੇ ਵਿੱਚ। ਤੇ ਖੇਪ ਕਹਿੰਦੇ ਵਿੱਚ ਬਈ ਉਹ ਪੈਸੇ ਦੇਈ ਜਾਂਦਾ, ਤੇ ਕੱਲ ਆਪਾਂ ਗੱਲ ਕੀਤੀ ਰਾਤ ਨੂੰ ਪੂਰੇ ਇੱਕ ਦਿਨ ਦਾ ਕਮਾਇਆ, ਪਰ ਰਾਤ ਨੂੰ ਨਾਲ ਨਹੀਂ ਲਿਜਾ ਸਕਦੇ। ਤੇ ਉਹ ਕਹਿੰਦੇ ਰਹਿਣਾ ਇਹਨਾਂ ਨੇ ਇੱਥੇ ਹੀ ਆ, ਤੇ ਦੇ ਦਿਓ ਇਹਨਾਂ ਨੂੰ, ਇਹ ਕਿਹੜਾ ਨਾਲ ਲੈ ਜਾਣ। ਸਗੋਂ ਜਿੰਨਾ ਇਹਨਾਂ ਨੂੰ ਦੇਵਾਂਗੇ, ਲਾਲਚ ਦੇਵਾਂਗੇ, ਆਪਣਾ ਕੰਮ ਹੋਰ ਕਰਨਗੇ, ਦੂਜਿਆਂ ਨੂੰ ਵੀ ਕਹਿਣਗੇ ਵੀ ਆਹ ਨਾਮ ਜਪਣ ਦੇ ਵਿੱਚ, ਸੱਚ ਦੀ ਧਿਆਨ ਵਿੱਚ, ਇਹ ਖੋਜਾਂ ਦੇ ਵਿੱਚ ਕੋਈ ਫਾਇਦਾ ਨਹੀਂ। ਆਹ ਦੇਖੋ ਸਾਡੇ ਕੋਲ ਕਿੰਨੇ ਸੁੱਖ ਨੇ, ਅਸੀਂ ਕਿਹੜਾ ਨਾਮ ਜਪਦੇ ਹਾਂ। ਆਹ ਦੇਖੋ ਸਾਡੇ ਕੋਲ ਕਿੰਨੀ ਚੜ੍ਹਾਈ ਹੈ, ਅਸੀਂ ਕਿਹੜਾ ਕੋਈ ਸੇਵਾ ਕਰਦੇ ਹਾਂ। ਉਹ ਤੁਹਾਨੂੰ ਮਾਇਆ ਦੀ ਚੜ੍ਹਾਈ, ਮਾਇਆ ਦੇ ਸੁੱਖ ਦਿਖਾ ਕੇ, ਤੁਹਾਡਾ ਵੀ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਉਹ ਆਪਣੇ ਕਿਹੜੇ ਸੰਜੋਗੀ ਨੇ, ਉਹ ਮਾਇਆ ਧਾਰੀ ਜਿਹੜੇ ਸੰਜੋਗੀ, ਉਹ ਵੀ ਆਪਣੇ ਨਾਲ ਇੱਥੇ ਸੰਸਾਰ 'ਚ ਆਏ ਹੋਏ ਆ, ਜਿਨ੍ਹਾਂ ਨਾਲ ਆਪਾਂ ਜਨਮਾਂ ਜਨਮਾਂਤਰਾਂ ਜੂਨਾਂ ਕੱਟੀਆਂ ਹੋਈਆਂ। ਤੇ ਉਹਨਾਂ ਦੇ ਮਨ ਦੀ ਅਵਸਥਾ ਆ ਕਿ ਉਹਨਾਂ ਨੇ ਪਤਾ ਨਹੀਂ ਕਿੰਨੇ ਜਨਮ ਹੋ ਗਏ ਗੁਰੂ ਤੋਂ ਬੇਮੁਖ ਹੋ ਕੇ ਮਾਇਆ ਦੀ ਸੇਵਾ 'ਚ ਲੱਗੇ ਹੋਏ ਆ ਤੇ ਭਟਕਦੇ ਫਿਰਦੇ ਆ। ਉਹਨਾਂ ਨੂੰ ਮਾਤਾ ਦੇ ਗਰਭ ਦੇ ਵਿੱਚ ਪਾ ਕੇ ਵਾਰ ਵਾਰ ਜਾਲ ਰਿਹਾ, ਗਰਭ ਦੇ ਵਿੱਚ ਪਾ ਕੇ ਸਾੜਦਾ, ਫਿਰ ਦੁਨੀਆਂ ਦੇ ਵਿੱਚ ਲਿਆ ਕੇ ਦੁੱਖਾਂ ਸੁੱਖਾਂ ਦੇ ਵਿੱਚ ਸਾੜਦਾ। ਉਹ ਨਾਲ ਆਪਾਂ ਨੂੰ ਸਲਾਹਾਂ ਦੇਣ ਵਾਸਤੇ ਕਾਲ ਨੇ ਛੱਡੇ ਹੋਏ ਆ, ਉਹਨਾਂ ਦੇ ਰਾਹੀਂ ਸਲਾਹਾਂ ਦਿੰਦਾ ਆਪਾਂ ਨੂੰ। ਤੇ ਜਦੋਂ ਆਪ ਫਸ ਜਾਂਦੇ ਹਾਂ, ਆਪਾਂ ਉਹਨਾਂ ਦੀ ਗੱਲ ਮੰਨ ਕੇ ਫਿਰ ਫਸ ਜਾਂਦੇ ਹਾਂ, ਤੇ ਫਿਰ ਆਪਣੀ ਮਾਲਕ ਨੇ ਬੜੀ ਕਿਰਪਾ ਕੀਤੀ ਹੋਈ ਹੈ ਆਪਾਂ ਨੂੰ, ਆਪਣੀ ਮਨ ਦੀ ਅਵਸਥਾ ਕਿਤੇ ਡਿੱਗ ਨਾ ਜਾਵੇ, ਆਪਣੇ ਨਾਲ ਫਿਰ ਭਾਗ ਅਠੜੇ ਹਰ ਸੰਤ ਤੁਮਾਰੇ ਜਿਨ ਕਰ ਤਨ ਹਰਨਾਮਾ। ਸੋ ਜਿਸ ਗੁਰਮੁਖ ਦੀ ਗੁਰਸਿੱਖਾਂ ਦੇ ਨਾਲ, ਗੁਰਮੁਖਾਂ ਦੇ ਨਾਲ ਦੋਸਤੀ ਹੁੰਦੀ ਹੈ, ਉਹ ਫਿਰ ਡੁੱਬਦਾ ਨਹੀਂ, ਭਰੋਸਾ ਰੱਖੇ। ਤੇ ਜਿਹੜਾ ਸੰਗਤ ਵਿੱਚੋਂ ਗੁਰਸਿੱਖਾਂ ਤੋਂ ਹੀ ਆਪਦਾ ਵਿਸ਼ਵਾਸ ਗਵਾ ਗਿਆ, ਉਹਨੂੰ ਕੋਈ ਵੀ ਨਹੀਂ ਕੱਢ ਸਕਦਾ, ਪਰਮੇਸ਼ਰ ਪ੍ਰਤੱਖ ਵੀ ਨਹੀਂ ਕੱਢ ਸਕਦਾ, ਕਿਵੇਂ ਕੱਢੇਗਾ ਉਹਨੂੰ। ਜਿੱਥੋਂ ਸਾਨੂੰ ਨਾਮ ਦਾ ਮੂਲ ਸੋਮਾ ਅੰਮ੍ਰਿਤ ਮਿਲਣਾ ਹੈ, ਸਾਨੂੰ ਗਿਆਨ ਮਿਲਣਾ ਹੈ, ਸਾਨੂੰ ਸਿੱਖ ਮਿਲਣੀ ਹੈ, ਸਤਸੰਗਤ ਸਤਿਗੁਰ ਚਟਸਾਲ ਹੈ, ਜਿੱਤ ਹਰ ਗੁਣ ਸਿੱਖ, ਸੰਗਤ ਦੇ ਵਿੱਚੋਂ ਤਾਂ ਸਾਰਾ ਖੇਲ ਪ੍ਰਗਟ ਹੋਣਾ। ਤੇ ਜੇ ਅਸੀਂ ਸੰਗਤ ਹੀ ਛੱਡ ਜਾਈਏ, ਜੇ ਅਸੀਂ ਸੰਤਾਂ ਨੂੰ ਹੀ ਛੱਡ ਜਾਈਏ, ਜਿਹਨਾਂ ਨੇ ਸਾਡੇ ਮਨ ਨੂੰ ਠੋਕਰ ਦੇਣੀ ਹੈ, ਜਿਹਨਾਂ ਨੇ ਸਾਨੂੰ ਗਿਆਨ ਦੀਆਂ ਚਪੇੜਾਂ ਮਾਰਨੀਆਂ, ਉਹਨਾਂ ਨੂੰ ਹੀ ਛੱਡ ਜਾਈਏ, ਤੇ ਫਿਰ ਜਿਹੜਾ ਮੂਲ ਹੀ ਗਵਾ ਗਿਆ ਉਹਦੇ ਪੱਲੇ ਕੀ ਰਹਿਣਾ। ਤੇ ਕਾਲ ਨੇ ਇੰਨੀ ਹੋਮੈ ਪਾਉਣੀ ਹੈ, ਸਾਨੂੰ ਸੰਗਤ ਦੇ ਰਾਹ ਛਡਾਉਣੇ ਆ। ਸੰਗਤ ਛੱਡ ਗਏ, ਮਾਲਕ ਦੇ ਆਸਰੇ ਛੱਡ ਗਏ, ਫਿਰ ਅਭਿਆਸ ਨਹੀਂ ਹੁੰਦਾ। ਇੰਨੀ ਸੰਗਤ ਹੋਣ ਦੇ ਬਾਵਜੂਦ ਆਪਾਂ ਵੇਖਦੇ ਹਾਂ ਕਈ ਜੀਵ, ਕੋਈ 5 ਸਾਲ ਤੋਂ ਕਰਦਾ, ਕੋਈ 10 ਸਾਲ ਤੋਂ ਕਰ ਰਿਹਾ, ਕੋਈ 2 ਸਾਲ ਤੋਂ, ਕੋਈ ਸਾਲ, ਕੋਈ ਛਮਾਹੀ ਤੋਂ, ਵਾਰ ਵਾਰ ਸੁਣਨ ਦੇ ਬਾਵਜੂਦ ਵੀ ਆਪਣਾ ਮਨ ਗੁਰਮੰਤਰ ਦੇ ਉੱਪਰ ਬੜਾ ਔਖਾ ਆਉਂਦਾ ਹੈ, ਘੰਟੇ 2 ਘੰਟੇ ਦਾ ਮਸੀਂ ਕਿਤੇ ਸਿਮਰਨ ਕਰਦਾ ਇੰਨਾ ਸੁਣਨ ਤੋਂ ਬਾਅਦ। ਤੇ ਜੇ ਆਪਾਂ ਆਈਏ ਹੀ ਨਾ, ਫਿਰ ਕਿੱਥੇ ਜਾਵਾਂਗੇ? ਜੋ ਕਮਾਇਆ ਉਹ ਵੀ ਖਾ ਜਾਂਗੇ ਆਪਾਂ। ਇਹ ਕਾਲ ਦੇ ਜਾਲ ਤੋਂ ਬਚ ਕੇ ਰਹਿਣਾ, ਇਹੀ ਜਿਹੜੇ ਮੈਂ ਤੁਹਾਨੂੰ ਅੱਗੇ ਆਪਾਂ ਗੱਲ ਕੀਤੀ ਆ, ਐਸਾ ਪ੍ਰਭ ਛੋੜ ਕਰੈ ਅਨ ਸੇਵਾ ਕਵਨ ਵਿਖਿਆ ਰਸ ਮਾਤਾ, ਵੀ ਜਿਹੜਾ ਜਾ ਕੋ ਮੁਸ਼ਕਲ ਅੱਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਕਿੰਨੀ ਮਰਜ਼ੀ ਮੁਸ਼ਕਲ ਬਣ ਜਾਏ, ਦੁਸ਼ਮਣ ਪੈ ਜਾਣ, ਸਾਕ ਸੰਬੰਧੀ ਵੀ ਭੱਜ ਜਾਣ, ਸਾਰਾ ਆਸਰਾ ਖਤਮ ਹੋ ਜਾਵੇ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤਾਤੀ ਵਾਹੋ, ਸਾਹਿਬ ਨ ਤਾਣਿਆ ਤਾਂ ਤਾਣ ਆਵੇ ਨਾ ਜਾਈ, ਸਦਾ ਸਦਾ ਰੰਗ ਮਾਣ। ਮਹਾਰਾਜ ਕਹਿੰਦੇ ਫਿਰ ਉਹ ਨਤਾਣਿਆਂ ਦਾ ਤਾਣ ਹੈ, ਉਹ ਆਉਣ ਜਾਣ ਵਿੱਚ ਨਹੀਂ ਹੈਗਾ, ਉਹਦੇ ਉੱਤੇ ਤੁਸੀਂ ਓਟ ਰੱਖ ਲਓਗੇ, ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ, ਦਿਆਲ ਹੋਆ ਪਾਰ ਬ੍ਰਹਮ ਸਵਾਮੀ ਪੂਰਾ ਸਤਿਗੁਰ ਧਿਆਇਆ। ਆਪਾਂ ਸਤਿਗੁਰ ਨੂੰ ਧਿਆਉਣਾ ਨਹੀਂ ਛੱਡਣਾ, ਕਾਲ ਨੇ ਸਾਨੂੰ ਵਿਚਾਰਾਂ ਦੇ ਵਿੱਚ ਪਾਉਣਾ, ਕਾਲ ਨੇ ਸਾਨੂੰ ਕੰਟਰੋਵਰਸੀ ਦੇ ਵਿੱਚ ਪਾਉਣਾ, ਕਿਸੇ ਧੜੇ ਦੇ ਪ੍ਰਤੀ ਕਰਨਾ, ਕਿਸੇ ਪਰਿਵਾਰਕ ਉਹਦੇ ਵਿੱਚ ਪੈਣਾ, ਅਸੀਂ ਸਿਮਰਨ ਨਹੀਂ ਛੱਡਣਾ, ਅਸੀਂ ਨਾਰ ਦੀ ਸੇਵਾ ਨਹੀਂ ਛੱਡਣੀ, ਅਸੀਂ ਸੱਚ ਦੀ ਨਿਜਪਦ ਦੇ ਧਿਆਨ ਦੀ ਸੇਵਾ ਨਹੀਂ ਛੱਡਣੀ। ਮਸੇ ਤਾਂ ਅਸੀਂ ਭੇਤ ਲਿਆ ਇਸ ਚੀਜ਼ ਦਾ, ਨਿਜਪਦ ਨੂੰ ਦੇਖੀ ਜਾਣਾ। ਜਿੰਨਾ ਤੁਸੀਂ ਸਤਿਗੁਰ ਨੂੰ ਨਿਜਪਦ ਨੂੰ ਦੇਖੋਗੇ, ਓਨੀ ਤੁਹਾਡੀ ਦਿਵ ਦ੍ਰਿਸ਼ਟੀ ਹੁੰਦੀ ਜਾਏਗੀ। ਸਤਿਗੁਰ ਮਿਲੀਏ ਦਿਵ ਦ੍ਰਿਸ਼ਟ ਹੋਈ, ਉਹਨਾਂ ਦਿਵ ਦ੍ਰਿਸ਼ਟੀ ਹੁੰਦੀ ਜਾਏਗੀ। ਜਿੰਨਾ ਤੁਸੀਂ ਦੇਖਦੇ ਕਿ ਸੱਚ ਦੀ ਸੇਵਾ ਕਰੋਗੇ, ਉਹਨਾਂ ਮਨ ਜਾਗਰਤ ਅਵਸਥਾ ਦੇ ਵਿੱਚ ਆਉਂਦਾ ਜਾਏਗਾ। ਜਿੰਨਾ ਅਨਹਦ ਬਾਣੀ ਨੂੰ ਤੁਸੀਂ ਦਿਨ ਰਾਤ ਸੁਣਦੇ ਜਾਓਗੇ,
ਉਹਨਾਂ ਤੁਹਾਡੇ ਮਨ ਦੇ ਵਿੱਚ ਬ੍ਰਹਮ ਦੇ ਫੁੱਲ ਖਿੜਦੇ ਜਾਣਗੇ, ਅੰਮ੍ਰਿਤ ਰਸ ਦੀਆਂ ਫੁਲਵਾੜੀਆਂ ਲੱਗਦੀਆਂ ਜਾਣਗੀਆਂ, ਤੁਹਾਡਾ ਮਨ ਭਿੱਜਦਾ ਜਾਏਗਾ। ਤੁਸੀਂ ਕੀ ਕਰ ਰਹੇ ਹੋ? ਤੁਸੀਂ ਕਿਸੇ ਵੀ ਇਹ ਹੜਤੇ ਹੜ ਛੱਡ ਤੋਂ ਗੁਰ ਕਾ ਸ਼ਬਦ ਪਛਾਣ, ਹਰ ਤਰ੍ਹਾਂ ਦੇ ਵਿਚਾਰ ਅਗਿਆਨਤਾ ਨੂੰ ਛੱਡ ਕੇ ਦਿਨ ਰਾਤ ਤੁਸੀਂ ਨਾਮ ਨੂੰ ਸੁਣ ਰਹੇ ਹੋ, ਗੁਰਮੰਤਰ ਜਪ ਰਹੇ ਹੋ। ਜਿੰਨਾ ਲੋੜੀਂਦਾ ਕਰਮ ਹੈ ਉਹ ਗੁਰਮੁਖ ਕਰ ਲੈਂਦੇ ਆ, ਜਿੱਥੇ ਉਹਨਾਂ ਨੂੰ ਲੱਗਦਾ ਵੀ ਇਹ ਸਾਡੇ ਤੋਂ ਨਹੀਂ ਹੋਣਾ, ਉਹ ਮਾਲਕ ਨੂੰ ਬੇਨਤੀ ਕਰਕੇ ਉਸਦੇ ਦਰ ਤੇ ਬੈਠ ਜਾਂਦੇ ਆ। ਲੋੜੀਂਦਾ ਕਰਮ ਕਰੋ, ਕੌਣ ਰੋਕਦਾ? ਸਮਾਂ ਲੰਘਾਉਣਾ ਤੇ ਲੰਘਦਾ ਵੀ ਪਿਆ, ਤੇ ਕੋਈ ਅਗਿਆਨਤਾ ਵਿੱਚ ਕੋਈ ਫੁਰਨਿਆਂ ਵਿੱਚ ਲੰਘਾਈ ਜਾਂਦਾ ਤੇ ਤੁਸੀਂ ਸੰਭਾਲੀ ਜਾਂਦੇ ਹੋ ਵੀ ਕਾਲ ਤਾਂ ਤਮਾਸ਼ਾ ਕਰਕੇ ਦਿਖਾ ਰਿਹਾ, ਨਿੱਤ ਦਾ ਨਵਾਂ ਤਮਾਸ਼ਾ ਹੈ, ਕਦੇ ਕੋਈ ਕਦੇ ਕੋਈ ਕਦੇ ਕੋਈ ਖਬਰ ਆ ਗਈ, ਕਦੇ ਕੋਈ ਖਬਰ ਸੁਣਨ ਨੂੰ ਮਿਲ ਗਈ, ਉਹਨਾਂ ਵਿੱਚ ਮਨ ਉਲਝਦਾ ਜਾਂਦਾ। ਮੈਂ ਮੇਰੇ ਸਤਿਗੁਰ ਦੀ ਖਬਰ ਸੁਣਨੀ ਆ ਜਿਹੜੀ ਦਰਗਾਹ ਦੇ ਵਿੱਚੋਂ ਚੱਲਦੀ ਪਈ ਆ, ਸੱਚ ਸੁਣਾਈ ਸੀ ਸੱਚ ਕੀ ਵੇਲਾ। ਉਹ ਹਰ ਵੇਲੇ ਸੱਚ ਦੇ ਵੇਲੇ ਵਿੱਚ ਅੰਮ੍ਰਿਤ ਵੇਲੇ ਵਿੱਚ ਹੀ ਗੁਰਮੁਖ ਬੈਠੇ ਰਹਿੰਦੇ ਆ। ਉਹ ਅੰਮ੍ਰਿਤ ਵੇਲਾ ਕਿਹੜਾ ਹੈ? ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ, ਸਾਰੀ ਦਿਹਾੜੀ ਸੱਚ ਨਾਮ ਦੀਆਂ ਵਡਿਆਈਆਂ ਕਰੀ ਜਾਂਦੇ ਆ, ਵਿਚਾਰ ਕਰੀ ਜਾਂਦੇ ਆ, ਅੰਮ੍ਰਿਤ ਵੇਲੇ 'ਚ ਹੀ ਰਹਿੰਦੇ ਆ ਸਾਰੀ ਦਿਹਾੜੀ ਗੁਰਮੁਖ, 24 ਘੰਟੇ ਉਹਨਾਂ ਦਾ ਅੰਮ੍ਰਿਤ ਵੇਲਾ ਹੈ। ਤੇ ਜੋ ਬਾਹਰ ਆ ਗਏ, ਅੰਮ੍ਰਿਤ ਤੋਂ ਬਾਹਰ ਆ ਗਏ, ਨਾਮ ਤੋਂ ਬਾਹਰ ਆ ਗਏ, ਉਹਨਾਂ ਨੂੰ ਕਿਹਾ ਲਾਹੌਰ ਸੈਰ ਸਭਾ ਪੈਰ ਜ਼ਹਿਰ ਕੈਰ, ਉਹ ਜ਼ਹਿਰ ਕੈਰ ਦੇ ਵਿੱਚ ਫਸ ਜਾਂਦੇ ਆ। ਤੇ ਗੁਰਮੁਖ ਸਦਾ ਅੰਮ੍ਰਿਤਸਰ ਦੇ ਵਿੱਚ ਬੈਠੇ ਰਹਿੰਦੇ ਨੇ, ਅੰਮ੍ਰਿਤਸਰ ਸਿਫਤੀ ਦਾ ਘਰ, ਉਹ ਸਿਫਤ ਕਰੀ ਜਾਂਦੇ ਨੇ, ਜਿੱਥੇ ਦਿਨ ਰਾਤ ਸਿਫਤ ਹੋ ਰਹੀ ਹੈ ਅਨਹਦ ਰੂਪ ਦੇ ਵਿੱਚ, ਬਹੁਤ ਦਾਦ ਨਾਦ ਬਹੁਤ ਦਾਦ ਅਨਹਦ ਬਾਣੀ ਅੰਮ੍ਰਿਤ ਰਸ ਦੇ ਖਜ਼ਾਨੇ ਜਿਸ ਘਰ ਦੇ ਵਿੱਚ ਵਰਤਦੇ ਪਏ ਨੇ ਉਹ ਉੱਥੇ ਬੈਠੇ ਰਹਿੰਦੇ ਨੇ। ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਵਰੋ ਸਿਰਜਣ ਹਾਰ। ਉਹ ਆ 10ਵੇਂ ਘਰ ਦੇ ਵਿੱਚ ਕੀਰਤ ਹੋ ਰਹੀ ਹੈ, ਲਗਾਤਾਰ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੀਤੇ ਤੇਰੇ ਵਾਮਣਾਰੇ, ਉੱਥੇ ਲਗਾਤਾਰ ਸੂਖਮ ਰੂਪ ਦੇ ਵਿੱਚ ਚੱਲ ਰਿਹਾ ਖੇਲ। ਤੇ ਗੁਰਮੁਖਾਂ ਨੇ ਉਸ ਘਰ ਦਾ ਰਸਤਾ ਖੋਲ ਲਿਆ ਅੰਦਰ। ਪਹਿਲੋਂ ਤਾਂ ਇਹ ਵਿਖਿਆ ਦੀ ਛਪੜੀ ਦੇ ਵਿੱਚ ਨਹਾਉਂਦੇ ਸੀ, ਧਿਆਨ ਸਾਰਾ ਅਰਧਮੁਖੀ ਸੀ, ਥੱਲੇ ਸੀ, ਇਸ ਘਰ ਦੇ ਵਿੱਚ ਬੈਠੇ ਤੰਗ ਹੋਈ ਜਾਂਦੇ ਸੀ ਕਿਉਂਕਿ ਬਗਾਨੇ ਘਰ ਦੇ ਵਿੱਚ ਬੈਠੇ ਸੀ, 9 ਦਰਵਾਜ਼ਿਆਂ 'ਚ ਬੈਠੇ ਸੀ ਜਿਹੜਾ ਕਾਲ ਨੂੰ ਘਰ ਦਿੱਤਾ ਹੋਇਆ। ਛਪੜੀ ਨਹਾਉਂਦੇ ਰਹਿੰਦੇ ਸੀਗੇ ਸਾਰੀ ਦਿਹਾੜੀ, ਕਿਆ ਬਗ ਬਪੜਾ ਛਪੜੀ ਨਹਾਏ ਕਿਚੜ ਡੁੱਬੇ ਮਹਿਲ ਲਾਏ, ਸਾਰਾ ਦਿਨ ਛਪੜੀ ਇਸ਼ਨਾਨ ਕਰਦੇ। ਕਿਸੇ ਨਿੰਦਿਆ ਸੁਣੀ, ਇਹ ਵੀ ਛਪੜੀ ਇਸ਼ਨਾਨ ਹੈ, ਦੁਬਧਾ ਕੀਤੀ ਛਪੜੀ ਇਸ਼ਨਾਨ, ਆਨੰਦ ਉਹਦੇ 'ਚੋਂ ਵੀ ਆਉਂਦਾ, ਨਿੰਦਿਆ ਸੁਣ ਕੇ ਆਨੰਦ ਆਉਂਦਾ, ਦੁਨਿਆਵੀ ਗੀਤ ਨਾਦ ਸੁਣ ਕੇ ਆਨੰਦ ਆਉਂਦਾ, ਦੁਬਧਾ ਕਰਕੇ ਆਨੰਦ ਆਉਂਦਾ, ਕਾਮ ਦੀਆਂ ਗੱਲਾਂ ਕਰਕੇ ਆਨੰਦ ਆਉਂਦਾ, ਪਰ ਇਹਨੂੰ ਛਪੜੀ ਇਸ਼ਨਾਨ ਕਿਹਾ ਵੀ ਇਹਦੇ 'ਚ ਜਿੰਨਾ ਇਸ਼ਨਾਨ ਕਰੋਗੇ ਕਿਚੜ ਮਹਿਲ ਲੱਗੇਗੀ ਚਿਕੜ ਚੜੂਗਾ ਤੁਹਾਡੇ ਉੱਪਰ। ਕਿਆ ਬਗ ਬਪੜਾ, ਬਗਲੇ ਨਹਾਉਂਦੇ ਚਿੱਕੜਾਂ ਵਿੱਚ ਤਾਂ ਛਪੜੀ ਨਾ ਆਏ। ਤੇ ਗੁਰਮੁਖ ਕਿੱਥੇ ਜਾਂਦੇ ਆ? ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਹਰ ਰਸ ਚੋਗ ਚੁਗੈ ਪ੍ਰਭ ਭਾਵੈ ਸਰਵਰ ਮੈਂ ਹੰਸ ਪ੍ਰਾਣ ਪਵਾਵੇ। ਉਹ ਉੱਥੇ ਆਪਦੇ ਘਰ 'ਚ ਬੈਠੇ ਕੀਰਤ ਕਰਦੇ ਆ, ਜਿੱਥੇ ਅਨੇਕਾਂ ਨਾਦ ਪੌਣ ਪਾਣੀ ਬੈਸੰਤਰ ਉਸ ਦਰ ਦੇ ਉੱਪਰ ਖੜ ਕੇ ਗਗਨ ਉਸ ਦੀ ਆਰਤੀ ਕਰ ਰਿਹਾ ਹੈ, ਰਵ ਚੰਦ ਉਹਦੇ ਦੀਪਕ ਬਣੇ ਹੋਏ ਆ, ਤਾਰੇ ਉਹਦੇ ਮੋਤੀ ਬਣ ਕੇ ਖੜੇ ਆ, ਆ ਸਾਰਾ ਆ ਖਾਲੀ ਜਿੱਥੇ ਸਾਰਾ ਬ੍ਰਹਿਮੰਡ ਇਸ ਦਰ ਦੇ ਉੱਪਰ ਖੜਾ ਹੈ, ਦਿਨ ਰਾਤ ਉਸਦੀ ਆਰਤੀ ਕਰ ਰਹੇ ਆ, ਉਸ ਘਰ ਦੇ ਵਿੱਚ ਗੁਰਮੁਖ ਬੈਠ ਜਾਂਦੇ ਆ। ਤਿਤ ਕਰ ਗਾਵੋ ਸੋਹਿਲਾ ਸਿਵਰੋ ਸਿਰਜਣ ਹਾਰੋ, ਤੁਮ ਗਾਵੋ ਮੇਰੇ ਨਰ ਭਾਉ ਕਾ ਸੋਹਿਲਾ ਹੋ, ਵਾਰੀ ਜਿੱਤ ਸੋਹਿਲੇ ਸਦਾ ਸੁਖ ਹੋਏ, ਉੱਥੇ ਸੋਹੀ ਸੁਖ ਹੈ। ਉਹ ਧਿਆਨ ਦੇ ਵਿੱਚ ਸੋਹਿਲਾ ਕੀਤਾ ਜਾਂਦਾ ਹੈ, ਧਿਆਨ ਦਾ ਸੋਹਿਲਾ ਹੈ, ਜਿੱਥੇ ਸਿਰਫ ਸੁਰਤੀ ਨੇ ਬੈਠ ਜਾਣਾ ਹੈ ਤੇ ਅੰਦਰ ਸਹਿ ਸਵਾਏ ਸਾਰਾ ਕਰਾਮਾਤ ਮਾਲਕ ਦੀ ਆਪਣੇ ਆਪ ਚੱਲ ਰਹੀ ਹੈ, ਸ਼ਬਦ ਚੱਲ ਰਿਹਾ, ਰਸ ਚੱਲ ਰਿਹਾ, ਅੱਖਰਾਂ ਦੇ ਸੋਹਿਲੇ ਤੋਂ ਉੱਪਰ ਉੱਠ ਗਏ। ਸੰਸਾਰ ਭਾਸ਼ਾ ਵਿੱਚ ਫਸਿਆ, ਗਿਆਨ ਵਿੱਚ ਫਸਿਆ, ਧਰਮਾਂ ਵਿੱਚ ਫਸਿਆ, ਗੁਰਮੁਖ ਜਿਹੜਾ ਹੁੰਦਾ 4 ਵਰਨਾਂ ਤੋਂ ਉੱਪਰ ਉੱਠ ਕੇ ਉਹ ਆਪਦੇ ਘਰ ਦੇ ਵਿੱਚ ਬੈਠ ਗਿਆ। ਸਗਲ ਦੁਆਰ ਕੋ ਛੱਡ ਕੇ ਗਹਿਓ ਤੋਂ ਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦਾ ਸਵਾਰ। ਉੱਥੇ ਬੈਠੇ ਸ਼ਾਂਤੀ ਦੇ ਵਿੱਚ, ਸਹਿਜ ਦੇ ਵਿੱਚ, ਜਨਮ ਮਰਨ ਤੋਂ ਉੱਪਰ। ਸੋ ਆਓ ਆਪਾਂ ਫਿਰ ਅਭਿਆਸ ਕਰੀਏ, ਇਹਨਾਂ ਉੱਪਰ, ਇਹਨਾਂ ਸਾਰੇ ਭਰਮਾਂ ਤੋਂ ਉੱਪਰ ਉੱਠ ਕੇ ਉਸ ਸ਼ਬਦ ਦੇ ਵਿੱਚ ਬੈਠਣ ਦੇ ਲਈ ਆਪਾਂ ਵੀ ਯਤਨ ਕਰੀਏ ਕਿ ਸਾਡਾ ਵੀ ਇਹ ਬੱਜਰ ਕਪਾਟ ਜੜੇ ਜੜ ਜਾਣੇ, ਗੁਰ ਸ਼ਬਦ ਹੀ ਖੁਲਾਈ ਦਾ ਇਹ ਜਿਹੜਾ ਬੱਜਰ ਹੋ ਚੁੱਕਿਆ ਕਪਾਟ ਖੁੱਲ ਜਾਏ ਸਾਡਾ ਵੀ। ਅਸੀਂ ਕੀ ਲੈਣਾ ਇਹਨਾਂ ਸੰਜੋਗੀਆਂ ਤੋਂ? 4 ਦਿਹਾੜੀ ਤਾਨੇ ਦੇ ਲੈਣਗੇ, ਕਬੀਰ ਦੀ ਮਾਤਾ ਨੇ ਉਹਨੂੰ ਤਾਨੇ ਦਿੱਤੇ,
ਉਹਦੀ ਘਰਵਾਲੀ ਨੇ ਉਹਨੂੰ ਤਾਨੇ ਦਿੱਤੇ, ਉਹਦੇ ਬੇਟੇ ਨੇ ਉਹਨੂੰ ਨਹੀਂ ਉਹਦਾ ਸਹਿਯੋਗ ਦਿੱਤਾ। ਕਬੀਰ ਸਾਹਿਬ ਦੀ ਦਾ ਸਹਿਯੋਗ ਨਾ ਉਹਨਾਂ ਦੀ ਮਾਤਾ ਨੇ ਦਿੱਤਾ, ਨਾ ਪਤਨੀ ਨੇ ਦਿੱਤਾ, ਅਤੇ ਨਾ ਬੇਟੇ ਨੇ ਦਿੱਤਾ। ਪਰ ਜੋ ਕਮਾਲੀ ਸੀ ਬੇਟੀ ਸੀ ਕਬੀਰ ਸਾਹਿਬ ਦੀ, ਉਹ ਪਿਤਾ ਦੀ ਗੱਲ ਕਿਤੇ ਕਿਤੇ ਮੰਨਦੀ ਸੀ। ਕਮਾਲ ਉਹਨਾਂ ਦੇ ਬੇਟੇ ਦਾ ਨਾਂ ਸੀ, ਉਹਨਾਂ ਨੇ ਤਾਂ ਸਿੱਧਾ ਹੀ ਕਹਿ ਦਿੱਤਾ, ਬੁੱਢਾ ਬੰਸ ਕਬੀਰ ਕਾ ਉਪਜੋ ਪੂਤ ਕਮਾਲ, ਹਰ ਕਾ ਸਿਮਰਨ ਛੱਡ ਕੇ ਘਰ ਲੈ ਆਇਆ ਮਾਲ। ਮੇਰੇ ਤਾਂ ਕਹਿੰਦਾ ਬੰਸ ਹੀ ਨਹੀਂ ਆਖੇ ਲੱਗਿਆ, ਕਿਉਂਕਿ ਉਹ ਕੋਈ ਕੋਈ ਰੂਹ ਆਉਂਦੀ ਹੈ ਪਰਿਵਾਰ ਦੇ ਵਿੱਚ, ਬਾਕੀ ਦੂਜੀਆਂ ਰੂਹਾਂ ਆਉਂਦੀਆਂ ਉਹ ਨਹੀਂ ਮੰਨਦੀਆਂ ਭਗਤਾਂ ਦੇ ਨਾਲ। ਉਹਨਾਂ ਨੇ ਇੱਥੇ ਛਪਾ ਵੀ ਨਹੀਂ ਰੱਖਿਆ ਬਈ ਮੇਰੀ ਇੰਨੀ ਚੜ੍ਹਾਈ, ਮੈਂ ਮੇਰੇ ਬੇਟੇ ਦਾ ਛਪਾ ਕਰ ਜਾ, ਛਪਾ ਵੀ ਨਹੀਂ ਰੱਖਿਆ। ਆਂਦੇ ਹਰੀ ਦਾ ਸਿਮਰਨ ਛੱਡ ਕੇ ਮਾਲ ਹੀ ਲੈ ਆਇਆ ਘਰ, ਹਰ ਕਾ ਸਿਮਰਨ ਛੱਡ ਕੇ ਘਰ ਲੈ ਆਇਆ ਮਾਲ। ਤੇ ਉਹਨਾਂ ਆਪਦੀ ਘਰ ਦੀ ਨੂੰ ਵੀ ਸੰਬੋਧਨ ਕਰਕੇ ਮਾਇਆ ਦੇ ਰੂਪ ਵਿੱਚ ਆਪਦੀ ਘਰ ਦੀ ਨੂੰ ਸੰਬੋਧਨ ਕੀਤਾ ਵੀ ਇਹ ਜਿਹੜੀ ਲੋਈ ਹੈ, ਲੋਈ ਵੀ ਮੈਨੂੰ ਕਦੇ ਲਾਂਭੇ ਦਿੰਦੀ ਹੈ, ਕਦੇ ਕੁਛ ਕਹਿੰਦੀ, ਕਦੇ ਆਪਦੇ ਮਾਤਾ ਦਾ ਲਿਖਿਆ ਉਹਨਾਂ ਨੇ, ਮੇਰੀ ਮਾਤਾ ਨੇ ਵੀ ਨਹੀਂ, ਸਗੋਂ ਕਹਿੰਦੀ ਇਹਨੇ ਤਾਂ ਸਾਡਾ ਆਪ ਘਰ ਵਿਗਾੜ ਦਿੱਤਾ ਹੈ, ਪਿੰਡ ਦੇ ਜਵਾਕਾਂ ਨੂੰ ਵਿਗਾੜ ਦਿੱਤਾ ਹੈ। ਅਤੇ ਸਮਾਜ ਵੀ ਉਹਨਾਂ ਪਿੱਛੇ ਨਹੀਂ ਲੱਗਾ ਵੀ ਤੂੰ ਮੁਸਲਮਾਨ ਹੋ ਕੇ ਰਾਮ ਕਿਉਂ ਜਪਦਾ, ਉਹਨਾਂ ਕਿਸੇ ਦੀ ਮੰਨ ਲਈ ਫਿਰ, ਉਹਨਾਂ ਨੂੰ ਪਤਾ ਹੀ ਕਿ ਮੇਰਾ ਮੁਕਾਮ ਕਿਹੜਾ ਹੈ, ਇਹ ਕਿਸ ਮੁਕਾਮ 'ਚੋਂ ਆਏ ਹੋਏ ਨੇ, ਮੈਂ ਕਿਸ ਮੁਕਾਮ 'ਚੋਂ ਆਇਆ ਹੋਇਆ, ਚਾਰ ਦਿਹਾੜੀ ਦੀ ਖੇਡ ਹੈ ਇਹਨਾਂ ਨੇ ਕਹਿ ਲੈਣ ਦੇ। ਅਤੇ ਅੱਜ ਨਾਮ ਕਿਸ ਦਾ ਹੈ, ਕਬੀਰ ਸਾਹਿਬ ਦਾ ਕਿ ਕਮਾਲ ਦਾ ਨਾਮ ਕਿ ਲੋਈ ਦਾ ਨਾਮ, ਅੱਜ ਲੋਕ ਇਹਨੂੰ ਪੂਜਦੇ ਆ ਜਿਹਨੇ ਕਿਸੇ ਦੀ ਨਹੀਂ ਮੰਨੀ। ਅੱਜ ਨਾਮ ਵੀ ਕਬੀਰ ਦਾ ਹੈ, ਗੁਰੂ ਨਾਨਕ ਨੇ ਵੀ ਆ ਕੇ ਕਬੀਰ ਨੂੰ ਜਗ੍ਹਾ ਦਿੱਤੀ ਆਪਦੇ ਬਚਨਾਂ ਦੇ ਵਿੱਚ ਵੀ ਆਓ ਜੀ ਨਵਾਜਿਆ ਨਾ ਪੰਜਵੇਂ ਪਾਤਸ਼ਾਹ ਨੇ। ਕਿਉਂਕਿ ਮਾਲਕ ਪਤਾ ਨਹੀਂ ਸਾਡੇ ਉੱਪਰ ਸਾਲ ਪਰਚਾ ਪਾਉਂਦਾ, ਦੋ ਸਾਲ ਪਾਉਂਦਾ ਕਿ ਸਾਰੀ ਉਮਰ ਹੀ ਪਰਚਾ ਪਾਈ ਰੱਖੇ। ਜਦੋਂ ਪਰਿਵਾਰ ਇਹੋ ਜਿਹਾ ਹੋਵੇ ਤਾਂ ਸਾਰੀ ਉਮਰ ਦਾ ਹੀ ਪਰਚਾ ਪੈ ਗਿਆ, ਪਰ ਜਿਹੜਾ ਸਾਰੀ ਉਮਰ ਉਸ ਪਰਿਵਾਰ ਵਿੱਚ ਰਹਿ ਕੇ ਸ਼ਬਦ ਦਾ ਅਭਿਆਸ ਕਰ ਗਿਆ, ਮਾਲਕ ਨੂੰ ਆਪਦੇ ਰਿਸ਼ਤੇਦਾਰੀ 'ਚ ਵਸਾ ਲਿਆ, ਉਹਨਾਂ ਨੇ ਤਾਂ ਦ੍ਰਿੜ ਕਰਾਉਣਾ ਵੀ ਤੂੰ ਗਲਤ। ਪਰ ਕਬੀਰ ਨੇ ਨਹੀਂ ਕੀਤਾ, ਉਹ ਆਉਂਦੇ ਸਗੋਂ ਤੁਸੀਂ ਪਤਾ ਨਹੀਂ ਕਿੰਨੇ ਕੁ ਮੇਰੇ 'ਤੇ ਪਰਚੇ ਪਾ ਪਾ ਕੇ ਮੇਰੀ ਜੁਗਾਂ ਦੀ ਮੈਲ ਲਾਉਂਦੇ ਪਏ। ਤਰਲੋਚਨ ਜੀ ਦੀ ਘਰ ਦੀ ਸੀ, ਉਹ ਕਹਿੰਦੀ ਇੰਨਾ ਤੋਂ ਨਾਮ ਜਪਦਾ ਤੇਰਾ ਸੱਚ ਦੇ ਨਾਲ ਮਿਲਾਪ ਹੈ, ਘਰ ਤਾਂ ਆਪਣੇ ਗਰੀਬੀ ਇੰਨੀ ਹੈ ਤੇ ਗਰੀਬੀ ਵਾਲਾ ਦਲਿੱਦਰ ਤਾਂ ਖਤਮ ਨਹੀਂ ਹੁੰਦਾ ਪਿਆ, ਤੇ ਤੂੰ ਕਿੱਥੋਂ ਦਾ ਭਗਤ ਹੋ ਗਿਆ, ਤੇਰੀ ਕਿੱਥੇ ਕੀ ਪਤਾ ਕਿੱਥੇ ਲਿਵ ਜੁੜੀ ਹੈ, ਮਸਲੇ ਤਾਂ ਆਪਣੇ ਹੱਲ ਨਹੀਂ ਹੁੰਦੇ। ਤੇ ਉਹ ਕਹਿੰਦੇ ਨਾਰਾਇਣ ਨਿੰਦਸ ਕਾਏ ਭੁੱਲੀ ਗਾਵਾਰੀ, ਦੁਕਰਿਤ ਸੁਕਰਿਤ ਥਾਰੋ ਕਰਮਰੀ। ਕਹਿੰਦੇ ਮਾਇਆ ਦੇ ਝੰਡਟ ਪਿੱਛੇ ਨਾਰਾਇਣ ਨੂੰ ਨਿੰਦਣ ਲੱਗ ਪਈ ਆ, ਇਹ ਜਿਹੜੇ ਦੁਕਰਿਤ ਤੇ ਸੁਕਰਿਤ ਚੰਗੇ ਮੰਦੇ ਕਰਮਾਂ ਦੇ ਵੰਡੇ ਸੰਪੈ ਪੁਰਬ ਲਿਖਿਆ ਕੀ ਪਾਈ ਹੈ, ਇਹ ਸੰਪੱਤੀ ਜਿਹੜੀ ਹੁੰਦੀ ਹੈ ਜਿੰਨਾ ਕੁ ਕਰਮ ਕੋ ਕੀਤਾ ਹੋਇਆ ਤੇ ਉਹ ਮਿਲ ਜਾਂਦੀ ਉਹਨੀ, ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਘੱਟ ਹੈ। ਤੈਨੂੰ ਲੱਗਦਾ ਤੂੰ ਦਸਵੇਂ ਘਰ 'ਚ ਬਹਿ ਕੇ ਤੇ ਮਾਲਕ ਤੋਂ ਮੰਗ ਲਾ, ਜੇ ਤੈਨੂੰ ਲੱਗਦਾ ਬਈ ਮੇਰੇ 'ਚ ਕੋਈ ਕਮੀ ਆ ਤੇ ਮਾਲਕ ਦੇ ਸਨਮੁਖ ਹੋ ਨੂੰ ਦੱਸ, ਮੈਨੂੰ ਤਾਂ ਲੱਗਦੀ ਨਹੀਂ ਕੋਈ ਕਮੀ ਆਪਣੇ ਘਰ 'ਚ, ਕਿਉਂਕਿ ਉਹ ਸਹਿਜ ਵਿੱਚ ਸੀ। ਭਗਤਾਂ ਨੂੰ ਤਾਂ ਆਪਦੀ ਵਡਿਆਈ ਨਾਲ, ਮਾਲਕ ਦੀ ਵਡਿਆਈ ਦੇ ਨਾਲ ਹੁੰਦਾ, ਆਪਦੀ ਵਡਿਆਈ ਦੇ ਨਾਲ ਨਹੀਂ ਹੁੰਦਾ। ਕਹਿੰਦੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਕਮੀ ਆਪਣੇ ਘਰ 'ਚ, ਤੈਨੂੰ ਲੱਗਦਾ ਤੂੰ ਮਾਲਕ ਨੂੰ ਸੁਣਾ, ਹੁਣ ਮਾਲਕ ਤੇ ਕਿਵੇਂ ਸੁਣਾਵੇ। ਜਿੰਨੇ ਭਗਤ ਹੋਏ ਹੈ, ਚਾਹੇ ਰਵਿਦਾਸ ਜੀ ਹੋਏ ਹੈ, ਕਬੀਰ ਸਾਹਿਬ ਹੋਏ, ਨਾਮਦੇਵ ਜੀ ਹੋਏ, ਇਹ ਸਾਰਿਆਂ ਦਾ ਜਿਹੜਾ ਘਰ ਪਰਿਵਾਰ ਪਹਿਲੋਂ, ਜੇ ਆਪਾਂ ਗੁਰੂ ਘਰ ਦੇ ਵਿੱਚ ਚੱਲੀਏ ਤੇ ਪਹਿਲੇ ਪਾਤਸ਼ਾਹ ਤੋਂ ਵੇਖ ਲਈਏ ਵੀ ਪਰਿਵਾਰ ਕਿੰਨਾ ਕੁ ਸਾਥ ਦਿੰਦਾ ਸੀ ਸਵਾਏ ਭੈਣ ਜੀ ਤੋਂ, ਦੂਜੇ ਪਾਤਸ਼ਾਹ, ਤੀਸਰੇ ਪਾਤਸ਼ਾਹ ਨੇ ਤਾਂ ਸਾਰੀ ਕਮਾਈ ਕੁੜਮਾਂ ਦੇ ਉੱਪਰ ਰਹਿ ਕੇ ਕੀਤੀ ਹੈ। ਤੇ ਫਿਰ ਉਹਨਾਂ ਨੇ ਸ਼ਬਦ ਪਾਇਆ ਵੀ ਹੈ ਵੀ ਜਦੋਂ ਪਹਿਲਾਂ ਤਾਂ ਸਾਰੀ ਉਮਰ ਸਾਨੂੰ ਕੋ ਕਿਵੇਂ ਕਹਿੰਦਾ ਰਹੇ, ਤੇ ਜਦੋਂ ਫਿਰ ਜਦੋਂ ਮਾਲਕ ਦੀਆਂ ਵਡਿਆਈਆਂ ਮਿਲ ਗਈਆਂ, ਕਦੇ ਪਾਉਂਦੀ ਭਿੱਤ ਪ੍ਰਦੇਖ ਸਭ ਆਣ ਪੈਰੀ ਪਾਈ, ਪੁੱਤੀ ਭਾਈ ਭਤੀਜੀ ਲਾਇਣ ਸਭਨਾ ਕਾ ਮਨੋ ਗਮਾਣ, ਫਿਰ ਸਾਰੇ ਪੁੱਤ ਭਤੀਜੇ ਜਵਾਈ ਭੈਣ ਰਿਸ਼ਤੇਦਾਰ ਆ ਗਏ ਵੀ ਹਾਂਜੀ ਹਾਂਜੀ ਇਹ ਵੀ ਸਾਡੇ ਹੀ ਨੇ ਜੀ, ਇਹ ਸਾਡੇ ਚਾਚੇ ਦਾ ਮੁੰਡਾ ਲੱਗਦਾ ਹੈ, ਪਾਪੇ ਦਾ ਮੁੰਡਾ ਲੱਗਦਾ ਹੈ, ਮਾਮੇ ਦਾ ਮੁੰਡਾ ਲੱਗਦਾ ਹੈ। ਪਹਿਲੋਂ ਨਹੀਂ, ਜਦੋਂ ਗੁਰੂ ਨਾਨਕ ਦੇ ਘਰ ਦੀ ਵਡਿਆਈ ਮਿਲ ਗਈ, ਸੰਪੱਤੀਆਂ ਮਿਲ ਗਈਆਂ, ਦੋਨਾਂ ਜਹਾਨਾਂ ਦੇ ਮਾਲਕ ਬਣਾ ਕੇ ਨਵਾਜ ਦਿੱਤੇ ਗਏ, ਫਿਰ ਸਾਰੇ ਜਾਣ ਪਛਾਣ ਕੱਢਣ ਲੱਗ ਪਏ। ਪਹਿਲੋਂ ਤੀਜੇ ਪਾਤਸ਼ਾਹ ਨੇ ਜਦੋਂ ਘਾਲਣਾ ਘਾਲੀ, ਉਦੋਂ ਸ਼ਬਦਾਂ ਦੇ ਤੀਰ ਮਾਰਦੇ ਸੀ, ਉਦੋਂ ਸ਼ਬਦਾਂ ਦੇ ਤੀਰ ਮਾਰਦੇ ਰਹੇ, ਤੇ ਫਿਰ ਜਦੋਂ ਵਡਿਆਈ ਮਿਲ ਗਈ, ਫਿਰ ਸਾਰਿਆਂ ਦਾ ਮਾਲਕ ਨੇ ਮਨੋ ਗੁਮਾਨ ਲਾ ਦਿੱਤਾ, ਫਿਰ ਆ ਕੇ ਚਰਨਾਂ ਦੇ ਵਿੱਚ ਬਿਠਾਏ। ਚੌਥੇ ਪਾਤਸ਼ਾਹ ਦਾ ਵੇਖੋ,
पंजवें पातशाह देखो घर परिवार दे विच कितना दुविधा कीती उन्होंने, छेवें पातशाह देख लो। सो इस करके ये जिहड़ा घर परिवार है सब तो वड्डी रुकावट ये बन जाता है, क्योंकि साढ़े ये संजोगी वह होंदे ने जिन्हां दे नाल असी पुरातन दे विच कोई ना कोई ऐसे कर्म माया दे प्रेम कीते होंदे ने, वह मिल जाते हैं सानू इत्थे आ के। फिर वह साडा पुरातन संजोग ही दोहराउंदे ने इत्थे आ के, उही उही बचन करते हैं जो आप पहलों किए हुए। पर मालिक साढ़े तरस करता है साढ़े परिवार में साड़ी रिश्तेदारी में जित ना कि फिर एक गुरमुख, कोई गुरमुख जे आप भगती की अज नहीं की पुरातन वह भी फिर कोई ना कोई आ जाता, वह कला ही खिंच लेंदा सारे तू छड़ दे क्योंकि उनकी पावर ज्यादा होती। सो इस करके काल की जिहड़ियां रुकावटां ने वह आप हुण विचार कीतियां ने भी कदे ने शरीर की रुकावट पानी है, कदे मुश्किल पानी है, कदे सानू धड़ियां दे विच उलझाउणा, कदे कहना इस तरह कर रहे। गुरबाणी नूं असीं पढ़ना, गुरबाणी नूं पढ़ के आप दे शंके निवृत्त कर लेने हैं ते सिमरन दे नाल लगातार जुड़ के रहने। आओ फिर शब्द का व्यास दृढ़ करिए, उपरंत तीन तो पांच फिर गुरमंत्र का व्यास करवावांगे। सो आप जी ने यह सारा प्रोग्राम अटेंड करना है ते कल तो पिंड रोसे रोसे शुरू है, कल इतने पांच तो सत्त क्लास होएगी, उस तो उपरंत जी ग्यारह तो एक दी क्लास है वह पिंड रोसे विच होएगी। चार तरीक रात तक यह प्रोग्राम चलना है, दो दिन का इतने गुरमुखा के नगर में है, दो दिन का अगले नाल ही इतने रोसे पिंड उ। सो आप जी ने लाहा लेना, शब्द का अभ्यास करना है। संसार दे विच आपां बड़े होर जीवन के कर्मां दे लाहे लै ले ने झूठे कर्मां दे, सच्चे कर्मों का लाहा लाइए जुग जुग नाम चलता है। आओ जी करो शुरू जी। वाह गुरु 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 वाह।